सतनाम श्री वाहे गुरु साहिब जी। सतनाम श्री वाहे गुरु साहिब जी। दोहरा तब माली ने फिर कहियो यह भी भेत बताई। कैप्टन मरी कहन लगा भाई रतन सिंह जी सानू ए भी भेद वाली गल समझाओ। पतशाहन औ गुरन को परयो बैर जित पाई। दिल्ली दे बादशाहां दा ते गुरु नानक दे घर दा आपस च वैर क्यों पै गया, विरोधता क्यों हो गई। हालांकि बाबर ने सतगुरां कोलों सत पुस्तां दा राज मंग के लिया सी। गुरु नानक साहिब दे आशीर्वाद नाल बाबर हिंदुस्तान दा बादशाह बनिया, पर बाद विच विरोधी क्यों बन गए। चाओ पई तब मैं उसको भेत बतायो। ता फिर भाई रतन सिंह जी कैप्टन मरी नूं इह भेत दी गल इउं दसदे ने। गुरुआं सो जिम उन्हें कमायो। ओह कहिंदे जो गुरुआं दे नाल मुगलां बादशाहां ने धक्के कीते हन उहदे कारण की बणिआ ने सो दसदे हां। कदे राजी कदे गुस्से रहावै। इह जदों दा सतगुरां दा घर गुरता गद्दी ते गुरु नानक साहिब महाराज दा प्रताप वधिआ, मुगलां दी सरकार कदे गुरु साहिब नाल राजी हो जांदी सी कदी नाराज हो जांदी सी, पर ज्यादातर जहांगीर दे समें आ के गल बिगड़ी है। जहांगीर दे कोल शेख अहमद सरंदी नाम दा एक शेख सीगा, जिहड़ा अकबर दे समें चाहुंदा सी कि मैं पंजाब विच इस्लामी धर्म दा प्रचार करां, होर कोई धर्म ना रवे। जिथे गुरद्वारा फतेहगढ़ साहब है, फतेहगढ़ साहब गुरद्वारे तो अद्धा किलोमीटर तुसी पठाणा दी बसी वल जाओ ते सजे हाथ रोजा शरीफ है। उस रोजा शरीफ दे अंदर ही शेख अहमद सरंदी दी कबर मौजूद है। ये शेख अहमद सरंदी जिहड़ा सी बड़ा मुतशबी कट्टर सीगा, ये कहिंदा सी सारे हिंद विच इस्लाम नूं आउणा चाहीदा, पर अकबर दे समय वह गल चलदी नहीं सी। अकबर अपने पोतरे खुसरो नूं राज देण लई तैयार होया भी मैं अपने पोतरे खुसरो नूं राज देंगा, ते जहांगीर नूं इन्हां लोकां ने भड़काता भी तूं ते तेरा ते राज नहीं बनना, तेरे पुत्र नूं मिल जाना। जहांगीर ने इन्हां लोकां नाल गल कीती सन मैनूं किवें राज मिल सकदा, उह कहिंदे जे तूं साडी गल मन्ने तैनूं राज दवा देंगे। की गल है, शेख अहमद सरंदी ने कहा जे तूं बादशाह बन गया ते तेनू जिहड़े रोड़े हन इस्लाम दे रस्ते चुगने पैणगे, यानी जिहड़े लोग इस्लाम दा प्रचार करन विच दिक्कत खड़ी कर रहे ने, उन्हां दा इशारा सी गुरु अर्जन देव जी वल। गुरु अर्जन देव जी दे बहुत सारे मुसलमान भी सेवक बन गए सन, सुखमणी साहब पढ़न लग पे, खुद साईं मियां मीर जी पढ़न लग पे बाणी, ते ये लोग जिहड़े हन ये साडे इस्लाम दा प्रचार नहीं होण दिंदे, गुरु अर्जन साहब नूं शहीद कीता जावेगा। जहांगीर ने हामी भर दिती। जहांगीर ने किताब लिखी है, उहदा नाम है तुज़के जहांगीरी। उन्हें अपनी डायरी लिखी है, वो जहांगीर की जिहड़ी जिंदगी है उहदे विच उन्हें लिखिया है भी गोइंदवाल दे किनारे ब्यासा दे किनारे गोइंदवाल नगर दे विच अर्जन मल नामी गुरु रहिंदा सी, जो अपने आप नूं बड़ा शेख ते बड़ा संत ते पीर कहांदा सी, और पीरां दे लिबास विच महापुरशां दे रूप विच उन्हें अपनी झूठ दी दुकान तीन चार पुस्तां तों चलाई होई सी। ते मेरे कोल शिकायतां पहुँच रहियां सन ते मैं उस दुकाने बातल नूं बंद करना चाहुंदा सी। अचानक खुसरो गोइंदवाल तों लंघिया ते गुरु अर्जन ने उहदे मत्थे ते तिलक ला के उहनूं हिंदुस्तान दा बादशाह होण दा वरदान दित्ता। इस गल की जदों मेरे को शिकायत आई तो मैं गुरु अर्जन नूं गिरफ्तार करन दा हुक्म मुर्तजा खान नूं दे के उहदे बाल बच्चे नूं ते उहदे घर घाट नूं जब्त करन दा हुक्म दिता। इदां दी गल जहांगीर की अपनी किताब तुज़के जहांगीर की लिखी है। सो जहांगीर तो आके तो गुरु घर नाल बिगाड़ पैना शुरू हो गया। गुरु अर्जन साहब की शहीदी तो बाद सतगुरु महाराज छेवें पातशाह जी नूं ग्वालियर के किले च भेजा गया। उत्थों सतगुरु जदों बाहर आए जहांगीर नूं समझ आई, उन्हें महाराज दे कोलों ते माता गंगा जी कोलों गुरु अर्जन साहब की शहीदी की माफ़ी भी मंगी। ये भी कथा जगत प्रसिद्ध है। बाबा श्री चंद जी ने और साईं मियां मीर जी ने बादशाह दियां अखां खोलियां बहुत करड़े शब्दां नाल। साईं मियां मीर जी ने भी समझाया भी तू गुनाह कीता है, ते बाबा श्री चंद जी नूं बुलाया सी लाहौर जहांगीर ने अपनी कचहरी दे विच
ਤੇ ਬਾਬਾ ਸ੍ਰੀ ਚੰਦ ਜੀ ਨੇ ਬਾਦਸ਼ਾਹ ਜਹਾਂਗੀਰ ਦੀ ਝਾੜ ਪਾਈ ਸੀ ਵੀ ਤੂੰ ਕੀ ਬਣਿਆ ਫਿਰਦਾ, ਸੱਚੇ ਪਾਤਸ਼ਾਹ ਨੂੰ ਤਵੀਆਂ ਤੇ ਬਿਠਾਇਆ ਹੈ। ਜਹਾਂਗੀਰ ਨੇ ਮਾਤਾ ਗੰਗਾ ਜੀ ਕੋਲੋਂ, ਗੁਰੂ ਹਰਗੋਬਿੰਦ ਸਾਹਿਬ ਕੋਲੋਂ, ਸ੍ਰੀ ਅੰਮ੍ਰਿਤਸਰ ਜਾ ਕੇ ਮਾਫ਼ੀ ਮੰਗੀ। ਫਿਰ ਸੁਲ੍ਹਾ ਹੋ ਗਈ, ਆਪਸ 'ਚ ਵਰਤਾਰਾ ਠੀਕ ਹੋ ਗਿਆ। ਪਰ ਜਹਾਂਗੀਰ ਦੀ ਮੌਤ ਤੋਂ ਬਾਅਦ 1629 ਤੋਂ ਬਾਅਦ ਜਿਹੜਾ ਬਾਦਸ਼ਾਹ ਬਣਿਆ ਸ਼ਾਹਜਹਾਨ, ਸ਼ਾਹਜਹਾਨ ਬਾਦਸ਼ਾਹ ਨੇ ਫਿਰ 4 ਵਾਰੀ ਗੁਰੂ ਘਰ 'ਤੇ ਅਟੈਕ ਕੀਤੇ। 4 ਲੜਾਈਆਂ, 1 ਸ੍ਰੀ ਅੰਮ੍ਰਿਤਸਰ ਦੀ ਧਰਤੀ 'ਤੇ ਹੋਈ, ਦੂਸਰੀ ਜੰਗ ਸ੍ਰੀ ਹਰਗੋਬਿੰਦਪੁਰੇ ਹੋਈ, ਤੀਸਰੀ ਸ੍ਰੀ ਕਰਤਾ ਮਹਾਰਾਜ ਹੋਈ ਅਤੇ ਚੌਥੀ ਸ੍ਰੀ ਕਰਤਾਰਪੁਰ ਸਾਹਿਬ ਹੋਈ। 4 ਜੰਗਾਂ ਤੋਂ ਬਾਅਦ ਸ਼ਾਹਜਹਾਨ ਦੀ ਵੀ ਅਕਲ ਟਿਕਾਣੇ ਆ ਗਈ ਵੀ ਇਹ ਤਾਂ ਸੱਚਾ ਘਰ ਹੈ, ਇਹਦੇ ਨਾਲ ਮੱਥਾ ਲਾ ਕੇ ਮੱਥਾ ਹੀ ਭਨਵਾਉਣ ਵਾਲੀ ਗੱਲ ਹੈ, ਹਰ ਵਾਰੀ ਮੇਰੀ ਹਾਰ ਹੁੰਦੀ ਹੈ। ਸੋ ਸ਼ਾਹਜਹਾਨ ਨੂੰ ਉਦੋਂ ਲੋੜ ਪਈ ਗੁਰੂ ਘਰ ਦੀ ਜਦੋਂ ਉਹਦੇ ਪੁੱਤਰ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਨੇ, ਔਰੰਗਜ਼ੇਬ ਵੀ ਸ਼ਾਹਜਹਾਨ ਦਾ ਪੁੱਤਰ ਸੀ ਛੋਟਾ, ਅਤੇ ਵੱਡਾ ਸੀ ਦਾਰਾ ਸ਼ਿਕੋਹ, ਆਪਣੇ ਵੱਡੇ ਭਰਾ ਨੂੰ ਮਾਰਨ ਵਾਸਤੇ ਸ਼ੇਰ ਦੀਆਂ ਮੁੱਛਾਂ ਦੇ ਵਾਲ ਚਾਵਲਾਂ 'ਚ ਪਾ ਕੇ ਖਵਾ ਦਿੱਤੇ। ਦਾਰਾ ਸ਼ਿਕੋਹ ਬਿਮਾਰ ਹੋ ਗਿਆ। ਸਤਿਗੁਰੂ ਹਰਰਾਏ ਸਾਹਿਬ ਉਦੋਂ ਗੱਦੀ 'ਤੇ ਸਨ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਗੁਰੂ ਸਾਹਿਬ ਦੀ ਕਿਰਪਾ ਨਾਲ ਦਾਰਾ ਸ਼ਿਕੋਹ ਦੀ ਜਾਨ ਬਚੀ। ਲੰਮੀ ਕਥਾ ਹੈ। ਔਰੰਗਜ਼ੇਬ ਨੂੰ ਪਤਾ ਲੱਗਾ ਕਿ ਦਾਰਾ ਸ਼ਿਕੋਹ ਦੀ ਜਾਨ, ਮੇਰੇ ਭਾਈ ਦੀ ਜਾਨ, ਯਾਨੀ ਮੇਰੇ ਦੁਸ਼ਮਣ ਦੀ ਜਾਨ ਬਚਾਈ ਗੁਰੂ ਹਰਰਾਏ ਸਾਹਿਬ ਨੇ, ਗੁਰੂ ਸਾਹਿਬ ਦਾ ਵਿਰੋਧੀ ਬਣ ਗਿਆ। ਉਸਨੇ ਗੁਰੂ ਹਰਰਾਏ ਸਾਹਿਬ ਨੂੰ ਦਿੱਲੀ ਸੱਦਿਆ ਵੀ ਤੁਸੀਂ ਦਿੱਲੀ ਆ ਕੇ ਮੈਨੂੰ ਮਿਲੋ। ਸਤਿਗੁਰੂ ਆਪ ਨਹੀਂ ਗਏ, ਆਪਣੇ ਵੱਡੇ ਸਾਹਿਬਜ਼ਾਦਾ ਬਾਬਾ ਰਾਮ ਰਾਏ ਜੀ ਨੂੰ ਭੇਜਿਆ, ਬੇਅੰਤ ਕਰਾ ਮਾਤਾ ਸ਼ਕਤੀਆਂ ਦੇ ਕੇ। ਜਦੋਂ ਸਤਿਗੁਰੂ ਹਰਰਾਏ ਸਾਹਿਬ ਜੋਤੀ ਜੋਤ ਸਮਾਏ, ਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਦਿੱਤੀ, ਫਿਰ ਔਰੰਗਜ਼ੇਬ ਨੇ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਸੱਦਿਆ। ਅੰਦਰ ਉਹਦੇ ਵਿਰੋਧਤਾ ਦੀ ਅੱਗ ਭੜਕਦੀ ਰਹੀ। ਸੋ ਉਹ ਗੱਲ ਹੁਣ ਕੈਪਟਨ ਮਰੀ ਪੁੱਛਦਾ ਹੈ ਵੀ ਇਹ ਵਿਰੋਧਤਾ ਕਿੱਥੋਂ ਕਿਵੇਂ ਸੁਲਗਦੀ ਰਹੀ ਹੈ ਅਤੇ ਕਿਵੇਂ ਵੱਧਦੀ ਰਹੀ ਹੈ। ਤਾਂ ਕਹਿ ਭਾਈ ਰਤਨ ਸਿੰਘ ਜੀ ਕਹਿੰਦੇ ਆ ਵੀ ਕਦੀ ਕਦੀ ਤਾਂ ਗੁਰੂ ਘਰ ਨਾਲ ਸੁਲਾਹ ਹੋ ਜਾਂਦੀ ਸੀ ਤੇ ਕਦੀ ਕਦੀ ਵਿਗਾੜ ਪੈ ਜਾਂਦਾ ਸੀ। ਸੋ ਚਾਲ ਜਾਤ ਨਹੀਂ ਸਿਰ ਆਵੈ। ਸੋ ਉਹ ਸਮਾਂ ਜਿਹੜਾ ਸੀ ਉਹ ਲੱਗਦਾ ਜਾਂਦਾ ਸੀ, ਸਿਰੇ ਨਹੀਂ ਸੀ ਆਉਂਦੇ ਬਾਦਸ਼ਾਹ, ਯਾਨੀ ਔਰੰਗਜ਼ੇਬ ਤੋਂ ਪਹਿਲੇ ਜਿਹੜੇ ਬਾਦਸ਼ਾਹ ਸਨ ਉਹ ਮੌਕਾ ਵੇਖਦੇ ਸਨ ਵੀ ਜੇ ਕਿਤੇ ਇਸ ਦੇਸ਼ ਦੇ ਵਿੱਚ ਪਰਜਾ ਵਿੱਚ ਬਗਾਵਤ ਹੋ ਗਈ ਫਿਰ ਕੀ ਕਰਾਂਗੇ। ਗੁਰੂ ਨਾਨਕ ਦਾ ਘਰ ਬੜਾ ਉੱਚਾ ਹੈ, ਸੁੱਚਾ ਹੈ, ਵੱਡਾ ਹੈ, ਇਸ ਕਰਕੇ ਰਾਜਨੀਤੀ ਦੇ ਪੱਖ ਤੋਂ ਬਾਦਸ਼ਾਹ ਲੋਕ ਜਿਹੜੇ ਸਨ ਮੌਕਾ ਵਿਚਾਰ ਲੈਂਦੇ, ਸਿਰੇ ਨਹੀਂ ਸੀ ਆਉਂਦੇ। ਰਾਜਨ ਔਰੰਗੇ ਸਿਰ ਜਬ ਆਇਓ। ਜਦੋਂ ਬਾਦਸ਼ਾਹ ਔਰੰਗਜ਼ੇਬ 1658 ਵਿੱਚ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਵੱਡੋ ਪਾਪ ਉਸ ਕੈ ਦਿਲ ਭਾਇਓ, ਉਹਦੇ ਦਿਲ ਵਿੱਚ ਪਾਪ ਦੀ ਬਿਰਤੀ ਆ ਗਈ। ਇਤ ਨਾ ਔਰੰਗ ਉਤ ਤੇਗ ਬਹਾਦਰ। ਇਧਰ ਔਰੰਗਜ਼ੇਬ ਗੱਦੀ ਤੇ ਆ ਗਿਆ ਤੇ ਉਧਰ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ 9ਵੇਂ ਪਾਤਸ਼ਾਹ ਗੱਦੀ ਤੇ ਆ ਗਏ। ਭਏ ਜਗਤ ਮੈਂ ਦੋ ਉਜਾਗਰ। ਇਹ ਪ੍ਰਗਟ ਹੋ ਗਏ ਗੁਰੂ ਨਾਨਕ ਦੀ ਗੱਦੀ ਤੇ ਗੁਰੂ ਤੇਗ ਬਹਾਦਰ ਹਨ, ਦਿੱਲੀ ਦੇ ਤਖ਼ਤ ਤੇ ਔਰੰਗਜ਼ੇਬ ਹੈ। ਦੋਹਰਾ ਹੁਤੋ ਨਾ ਔਰੰਗੇ ਪ੍ਰਾਣ ਕੀਓ, ਤਖ਼ਤ ਬਹਿਣ ਸੋ ਕਾਲ। ਕਹਿੰਦੇ ਔਰੰਗਜ਼ੇਬ ਨੇ ਤਖ਼ਤ ਤੇ ਬਹਿਣ ਲੱਗਿਆ ਇਹ ਪਰਣ ਕਰ ਲਿਆ, ਤੁਰਕ ਕਰਾਂ ਸਭ ਹਿੰਦੂਆਂ ਸੂਬੈ ਬਾਈਆਂ ਭਾਲ। ਬਾਦਸ਼ਾਹ ਔਰੰਗਜ਼ੇਬ ਨੇ ਇਹ ਪਰਣ ਕੀਤਾ ਵੀ ਬੰਗਲਾਦੇਸ਼ ਤੋਂ ਲੈ ਕੇ ਜਿੱਥੋਂ ਤੱਕ ਮੇਰਾ ਰਾਜ ਹੈ, ਕਾਬਲ ਕੰਧਾਰ ਤੱਕ ਮੈਂ ਸਾਰਾ ਹਿੰਦੁਸਤਾਨ ਮੁਸਲਮਾਨ ਬਣਾ ਦੇਣਾ ਹੈ। ਜਾਓ ਭਾਈ ਤੇਗ ਬਹਾਦਰ ਬੜ ਬਲ ਧਾਰੀ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਂਪੁਰਸ਼, ਬੜੀ ਬਲੀ ਪੁਰਸ਼ ਆਤਮਾ ਸਨ, ਪ੍ਰਗਟ ਭਈ ਗੱਲ ਦੁਨੀਆ ਸਾਰੀ, ਉਹਨਾਂ ਦੀ ਮਹਿਮਾ ਵੀ ਜਗਤ ਵਿੱਚ ਪ੍ਰਗਟ ਹੋ ਗਈ। ਜਾਂ ਪੈ ਆਏ ਪਰੈ ਕੋ ਦੁੱਖ, ਜਿਹਦੇ ਉੱਤੇ ਵੀ ਕੋਈ ਦੁੱਖ ਆਉਂਦਾ ਸੀ, ਕੋਈ ਮੁਸੀਬਤ ਆਉਂਦੀ ਸੀ, ਪਰੈ ਚਰਨ ਮੈਂ ਹੋਵੇ ਸੁਖ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਚ ਆ ਜਾਂਦੇ ਸੀ ਤੇ ਗੁਰੂ ਸਾਹਿਬ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ ਸੀ। ਦੁਨੀਆਂ ਮਤਲਬ ਸੁਖ ਕੀ ਸਾਰੀ, ਇਹ ਦੁਨੀਆਂ ਸਾਰੀ ਸੁਖ ਦੀ ਹੈ, ਮਤਲਬ ਦੀ ਹੈ। ਸੁਖ ਮਿਲਣਾ ਚਾਹੀਦਾ ਜਿੱਥੋਂ ਮਰਜ਼ੀ ਮਿਲ ਜਾਵੇ, ਜਿੱਥੇ ਸੁਖ ਮਿਲਦਾ ਸਾਰੇ ਉੱਥੇ ਭੱਜ ਕੇ ਜਾਂਦੇ ਨੇ। ਆਵੇ ਸ਼ਰਣੀ ਜਿਹੇ ਭੈ ਹਾਰੀ, ਜਿਸ ਘਰ ਵਿੱਚ ਆ ਕੇ ਬੰਦੇ ਦਾ ਡਰ ਦੂਰ ਹੁੰਦਾ ਹੋਵੇ, ਜਿੱਥੇ ਜਾ ਕੇ ਚਿੰਤਾ ਮੁਕਤ ਹੋਈਏ, ਉੱਥੇ ਸਾਰੇ ਜਾਂਦੇ ਨੇ। ਲਗਤ ਚਰਨ ਹੋਏ ਤੁਰਤ ਸੁਖਾਰੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਹਿਮਾ ਪਸਰ ਗਈ ਵੀ ਜਿਹੜਾ ਪੈਰੀ ਪੈਂਦਾ ਉਹ ਹੀ ਸੁਖੀ ਹੋ ਜਾਂਦਾ ਹੈ। ਪ੍ਰਗਟ ਭਈ ਜਹ ਗੱਲ ਜਗ ਸਾਰੈ, ਇਹ ਗੱਲ ਸਾਰੇ ਜਗਤ ਵਿੱਚ ਪ੍ਰਗਟ ਹੋ ਗਈ। ਦੋਹਰਾ ਚੱਲ
बोली कहावत सब जगै जह साचो अवतार। ए गल सारे जगत विच चल पई भी ए कोई सच्चे अवतार महापुरश हन। सरणी आवै जो उसै सो उतरै पार। जेड़ा गुरु तेग बहादुर दी पैरी पएगा शरण आएगा ओ पार उतरेगा। चाओ पई ताओ लाओ तुरकन पायो जोर। उधरों तुरकन ने औरंगजेब बादशाह ने जोर पा दिता। मुसलमान करे हिंदुआ ने टोर। लब लब के हिंदुआ दे मंदिर तोड़े 1100 मंदिर मथुरा शहर च तोड़िया कले। मथुरा पुष्कर अजमेर जिन्ने स्थान सीगे औरंगजेब ने सारे हिंदुआ दे ढा दिते। भगवान श्री कृष्ण जी महाराज की जन्म भूमि है मथुरा मंडल के विखे प्रगटो श्री जगराय। जिथे भगवान का जन्म होया वह जन्म भूमि भी मंदिर ढा के तो उथे मसीत बनाती औरंगजेब ने। काशी के अंदर भगवान विश्वनाथ जी का प्राचीन मंदिर है शिव जी का, औरंगजेब ने ढा के उथे मसीत बना दिती। होर बड़े बड़े पुराने पुष्कर ब्रह्मा का पुराना मंदिर बहुत पुराना मंदिर है वह भी ढा के 130 फुट उच्चा मंदिर ढा के मिट्टी च मिला दिता। तीर्थ पुष्कर नूं पूरन दा भी जतन कीता, बेअंत पाप कीते औरंगजेब ने। तो हिंदुआं को चिंता परी। हिंदुआं नूं चिंता पै गई हुण की करिए अपना धर्म किवें बचाईए। मसलत इउं तब हिंदुआं करी। हिंदुआं ने इउं सलाह कीती हुण इस तरह करिए। गल लगाईए ब्राह्मण सीस। आपां ब्राह्मणां दे सिर गल पा दईए। ब्राह्मण साडे गुरु ने साडे तों पूजा लै के खांदे ने, इन्हां दे सिर पा दिंदे आ ਇਹ ਆਪੇ ਨਜਿੱਠ ਲੈਣਗੇ। ਜਾਉ ਉਨਕੇ ਕਛ ਮੰਨੈ ਜਗਦੀਸ। ਜੇ ਉਹਨਾਂ ਦੀ ਪ੍ਰਮਾਤਮਾ ਵੀ ਕਹਿੰਦੇ ਸੁਣਦਾ ਤੇ ਬਾਦਸ਼ਾਹ ਵੀ ਸੁਣੇਗਾ ਹੀ। ਹਿੰਦੂ ਗਰੀਬਨ ਨੇ ਹੱਥ ਜੋੜੈ। ਵਿਚਾਰੇ ਹਿੰਦੂ ਗਰੀਬ ਬੇਬਸ ਸਨ ਕਿਉਂਕਿ ਪ੍ਰਜਾ ਰਾਜੇ ਦੇ ਸਾਹਮਣੇ ਬੇਬਸ ਹੁੰਦੀ ਹੈ, ਕੋਈ ਚਾਰਾ ਨਹੀਂ ਚੱਲਦਾ ਲੋਕਾਂ ਦਾ। ਹਿੰਦੂਆਂ ਨੇ ਹੱਥ ਜੋੜ ਕੇ ਆਖਿਆ ਨੌ ਰੰਗਾ ਅੱਗੇ ਖੜੇ ਭਏ ਸੌੜੇ। ਹੱਥ ਜੋੜ ਕੇ ਕਹਿਣ ਲੱਗੇ ਬਾਦਸ਼ਾਹ ਸਾਨੂੰ ਕੋਈ ਇਤਰਾਜ ਨਹੀਂ ਮੁਸਲਮਾਨ ਬਣਨ ਤੋਂ। ਹਮ ਹੈ ਬਾਹਮਣੋ ਕੇ ਅਧੀਨ। ਪਰ ਅਸੀਂ ਜਿੰਨੇ ਵੀ ਹਿੰਦੂ ਹਾਂ ਬਾਹਮਣਾਂ ਦੇ ਅਧੀਨ ਹਾਂ, ਸਾਡੇ ਗੁਰੂ ਬਾਹਮਣ ਹਨ। ਜੇ ਬਾਹਮਣ ਸਾਨੂੰ ਕਹਿੰਦੇ ਇੱਦਾਂ ਦਾ ਕਰਮ ਕਰੋ ਅਸੀਂ ਕਰਦੇ ਹਾਂ। ਬਾਹਮਣ ਕਹਿੰਦੇ ਸਵੇਰੇ ਉੱਠੋ ਅਸੀਂ ਉੱਠਦੇ ਹਾਂ। ਬਾਹਮਣ ਕਹਿੰਦੇ ਪੂਜਾ ਕਰੋ ਅਸੀਂ ਕਰਦੇ ਹਾਂ। ਬਾਹਮਣ ਕਹਿੰਦੇ ਮੂਰਤੀ ਪੂਜਾ ਕਰੋ ਤਾਂ ਕਰਦੇ ਹਾਂ। ਜੇ ਬਾਹਮਣ ਕਹਿੰਦੇ ਵੇਦ ਪਾਠ ਕਰਾਓ ਅਸੀਂ ਕਰਾਉਂਦੇ ਹਾਂ। ਜੋ ਬਾਹਮਣ ਕਹਿੰਦੇ ਆ ਜਨੇਊ ਟਿੱਕੇ ਦੀ ਮਰਜ਼ਾਦਾ ਉਹ ਅਸੀਂ ਕਰਦੇ ਆ। ਉਨ ਕੋ ਲਿਆਵੋ ਪਹਿਲੇ ਦੀਨ। ਤੁਸੀਂ ਪਹਿਲਾਂ ਬਾਹਮਣਾਂ ਨੂੰ ਦੀਨ ਚ ਲੈ ਕੇ ਆਓ ਤੇ ਅਸੀਂ ਆਪੇ ਹੀ ਮੁਸਲਮਾਨ ਬਣ ਜਾਵਾਂਗੇ। ਹਮ ਵੀ ਹੋਵੇ ਤਿਸਹੇ ਦੀਨ। ਅਸੀਂ ਵੀ ਉਹਨਾਂ ਦੇ ਬਾਹਮਣਾਂ ਦੇ ਮਗਰ ਮਗਰ ਤੁਹਾਡੇ ਦੀਨ ਚ ਆ ਜਾਵਾਂਗੇ। ਜਿਹੜੇ ਧਰਮ ਨੂੰ ਬਾਹਮਣ ਧਾਰਨ ਕਰਨਗੇ ਅਸੀਂ ਵੀ, ਜਿਹੜਾ ਗੁਰੂ ਬਣੇਗਾ ਉਦਾਂ ਹੀ ਚੇਲੇ ਬਣ ਜਾਣਗੇ। ਬਾਹਮਣ ਗੁਰੂ ਹੈ ਜਗਤ ਕਾ, ਸੰਸਾਰ ਦੀ ਮਰਜ਼ਾਦਾ ਹੈ। ਬ੍ਰਾਹਮਣ ਸਾਰੇ ਸੰਸਾਰ ਦਾ ਗੁਰੂ ਮੰਨਿਆ। ਜੇ ਸਾਡੇ ਗੁਰੂ ਹੀ ਸਾਡੇ ਹਿੰਦੂਆਂ ਦੇ ਗੁਰੂ ਹੀ ਮੁਸਲਮਾਨ ਬਣ ਗਏ ਅਸੀਂ ਵੀ ਬਣ ਜਾਵਾਂਗੇ। ਗਰੀਬ ਹਿੰਦੂਆਂ ਜਾਉ ਸ਼ਾਲਕੀਨ। ਕਹਿੰਦਾ ਹਿੰਦੂਆਂ ਗਰੀਬਾਂ ਨੇ ਵਿਚਾਰਿਆਂ ਨੇ ਆਪਣੀ ਜਾਨ ਛਡਾਉਣ ਵਾਸਤੇ, ਜਦੋਂ ਕਿਸੇ ਦੀ ਜਾਨ ਤੇ ਬਣੀ ਹੋਵੇ ਨਾ ਕੋਈ ਹੀਲਾ ਤੇ ਕਰਦਾ ਹੀ। ਆਪਣੀ ਜਾਨ ਤਾਂ ਹਰ ਇੱਕ ਨੂੰ ਪਿਆਰੀ ਹੈ। ਉਹਨਾਂ ਨੇ ਆਪਣੀ ਜਾਨ ਛੁਡਾਉਣ ਲਈ, ਖਹਿੜਾ ਛੁਡਾਉਣ ਲਈ ਬਾਹਮਣਾਂ ਦੇ ਗਲ ਪਾਤੀ ਸਾਰੀ ਗੱਲ। ਆਪਣ ਲੀਨੀ ਗੈਲ ਛੁਡਾਏ। ਆਪਣਾ ਪਿੱਛਾ ਛੁਡਾ ਲਿਆ ਤੇ ਬਾਹਮਣਾਂ ਦੀ ਗੱਲ ਮੁਸੀਬਤ ਪਾਤੀ। ਬ੍ਰਾਹਮਣ ਗੱਲ ਪਾਏ ਦਈ ਬੁਲਾਏ। ਉਹ ਬੁਲਾ ਬਾਹਮਣਾਂ ਦੇ ਗਲ ਪਾਤੀ। ਤਬ ਉਨ ਲੀਨੋ ਬ੍ਰਾਹਮਣ ਬੁਲਾਏ। ਹੁਣ ਬਾਦਸ਼ਾਹ ਨੇ ਬਾਹਮਣਾਂ ਨੂੰ ਸੱਦ ਲਿਆ ਵੀ ਬਾਹਮਣੋ ਤੁਸੀਂ ਆਓ ਇੱਧਰ, ਤੁਸੀਂ ਦੱਸੋ ਮੁਸਲਮਾਨ ਬਣਨਾ ਕਿ ਮੌਤ ਦੇ ਘਾਟ ਉਤਾਰੀਏ ਤੁਹਾਨੂੰ। ਹਾਂਜੀ ਮੁਸਲਮਾਨ ਹੋਹੋ ਕਹਿਓ ਸੁਣਾਏ। ਇਹ ਸਾਫ ਸਾਫ ਸ਼ਬਦਾਂ ਚ ਕਹਿਤਾ ਵੀ ਮੁਸਲਮਾਨ ਬਣਨਾ ਪੈਣਾ, ਮੇਰੇ ਰਾਜ ਵਿਚ ਰਹਿਣਾ ਤਾਂ। ਜੋ ਚਾਹੋ ਲਹੋ ਮੋਹੇ ਤੇ ਆਏ। ਜੋ ਲੈਣਾ ਚਾਹੁੰਦੇ ਹੋ ਮੈਂ ਤੁਹਾਨੂੰ ਦਿਆਂਗਾ। ਜੇ ਤੁਸੀਂ ਮੁਸਲਮਾਨ ਬਣੋਗੇ ਅਸੀਂ ਤੁਹਾਨੂੰ ਪੀਰਾਂ ਤਰ੍ਹਾਂ ਪੂਜਾਂਗੇ, ਤੁਹਾਨੂੰ ਹਰ ਤਰ੍ਹਾਂ ਦਾ ਅਸੀਂ ਖਰਚਾ ਦਿਆਂਗੇ, ਤੁਹਾਨੂੰ ਨੌਕਰੀਆਂ ਦਿਆਂਗੇ, ਸਰਕਾਰ ਦੇ ਵਿੱਚ ਤੁਹਾਡਾ ਪੂਰਾ ਰੁਤਬਾ ਰੱਖਾਂਗੇ, ਮੁਸਲਮਾਨ ਬਣਨਾ ਤੁਹਾਨੂੰ ਬਹੁਤ ਸਹੂਲਤਾਂ ਦਿਆਂਗੇ। ਬਿਰਤ ਤੁਰਕਣ ਗੈਲ ਦਇਓ ਲਗਾਏ। ਜਿਹੋ ਜੀ ਮੁਸਲਮਾਨਾਂ ਨੂੰ ਸਹੂਲਤ ਮਿਲਦੀ ਹੈ ਸਰਕਾਰੀ ਨੌਕਰਾਂ ਦੀ,
ਜਗੀਰਾਂ ਦੀ ਜੋ ਵੀ ਚੰਡੀ ਮਿਲਦਾ ਸਰਕਾਰ ਵੱਲੋਂ ਉਹ ਤੁਹਾਨੂੰ ਪੂਰਾ ਹੱਕ ਮਿਲੇਗਾ। ਨਹੀਂ ਮੁਲਕ ਤਜ ਜਾਓ ਪਾਰ, ਜੇ ਤੁਸੀਂ ਮੁਸਲਮਾਨ ਨਹੀਂ ਬਣਨਾ ਤੇ ਮੇਰਾ ਮੁਲਕ ਛੱਡ ਕੇ ਕਿਤੇ ਹੋਰ ਦੂਸਰੇ ਮੁਲਕ ਵਿੱਚ ਚਲੇ ਜਾਓ, ਪਾਰ ਹੋ ਜਾਓ, ਹਿੰਦੁਸਤਾਨ ਦੀਆਂ ਹੱਦਾਂ ਛੱਡ ਕੇ ਚਲੇ ਜਾਓ। ਮੁਲਕ ਰਹੋ ਮੋਹੇ ਮੈਂ ਦਇਓ ਮਾਰ, ਜੇ ਮੇਰੇ ਮੁਲਕ ਜਲਾਓਗੇ ਤੇ ਮੈਂ ਤੁਹਾਨੂੰ ਹਿੰਦੂ ਨਹੀਂ ਰਹਿਣ ਦੇਣਾ, ਮੈਂ ਮਾਰ ਦਿਆਂਗਾ। ਦੋਹਰਾ ਸਭ ਸੁਣ ਭਏ ਸੋ ਸਿਆਮ ਰੰਗ, ਜਨ ਮਰ ਗਇਓ ਪਰਵਾਰ। ਸਾਰਿਆਂ ਦੇ ਰੰਗ ਉੱਡ ਗਏ ਬਾਹਮਣਾਂ ਦੇ, ਬਣ ਕੀ ਗਿਆ। ਜਿਵੇਂ ਕਿਸੇ ਦਾ ਟੱਬਰ ਮਰ ਜੇ, ਸਾਰਾ ਪਰਿਵਾਰ ਮਰ ਜੇ ਤੇ ਉਹ ਬੰਦਾ ਬੜਾ ਦੁਖੀ ਹੁੰਦਾ ਨਾ। ਏਦਾਂ ਵਿਚਾਰਿਆਂ ਦੇ ਧਰਮ ਤੇ ਸੰਕਟ ਆ ਗਿਆ। ਧਰਮ ਸੰਕਟ ਸਭ ਤੋਂ ਭਿਅੰਕਰ ਹੁੰਦਾ, ਵਿਚਾਰੇ ਬੜੀ ਮੁਸੀਬਤ ਚ ਫਸ ਗਏ। ਇੱਕ ਦੇਸ਼ ਹੋਏ ਤੇ ਜਾਏ ਤਜ ਜਾਈਏ ਕਹਾਂ ਸੰਸਾਰ। ਕਹਿੰਦੇ ਜੇ ਇੱਕ ਪਾਸੇ ਕੋਈ ਛੋਟੀ ਮੋਟੀ ਰਿਆਸਤ ਹੁੰਦੀ ਔਰੰਗਜ਼ੇਬ ਦੀ, ਅਸੀਂ ਦੂਜੀ ਚ ਜਾ ਕੇ ਰਹਿ ਜਾਂਦੇ। ਹੁਣ ਚੜ੍ਹਦੇ ਤੋਂ ਸ਼ਿਫਤ ਤੱਕ ਇਹਦਾ ਰਾਜਾ, ਜਾਈਏ ਤੇ ਜਾਈਏ ਕਿੱਥੇ? ਨਾ ਅਸੀਂ ਚੀਨ ਵਿੱਚ ਜਾ ਸਕਦੇ ਹਾਂ, ਨਾ ਅਰਬ ਵੱਲ ਜਾ ਸਕਦੇ ਹਾਂ, ਕਿਉਂਕਿ ਇੱਕ ਪਾਸੇ ਚੀਨ ਦੀ ਹੱਦ ਸੀਗੀ ਤੇ ਦੂਜੇ ਪਾਸੇ ਮੱਕੇ ਤੱਕ ਮੁਸਲਮਾਨਾਂ ਦਾ ਰਾਜ ਸੀਗਾ। ਹੋਰ ਕਿੱਥੇ ਜਾਈਏ? ਕੋਈ ਐਸਾ ਥਾਂ ਟਿਕਾਣਾ ਹੀ ਨਹੀਂ ਹੈ। ਚਾਓ ਭਾਈ ਬ੍ਰਾਹਮਣ ਬਣੀ ਬਹੁ ਔਖੀ ਬਾਤ, ਬ੍ਰਾਹਮਣਾਂ ਵਾਸਤੇ ਬੜੀ ਮੁਸੀਬਤ ਬਣ ਗਈ, ਔਖੀ ਗੱਲ ਹੋ ਗਈ। ਨਾ ਕਿਛ ਸੁਝੈ ਦਿਨ ਅਰ ਰਾਤ, ਨਾ ਵਿਚਾਰਿਆਂ ਨੂੰ ਰਾਤ ਸੁਝਦੀ ਨਾ ਦਿਨ, ਬ੍ਰਾਹਮਣ ਬੜੇ ਦੁਖੀ ਹੋ ਗਏ। ਬ੍ਰਾਹਮਣ ਨੇ ਕਛ ਅਰਸਾ ਕੀਓ, ਬ੍ਰਾਹਮਣਾਂ ਨੇ ਕੁਝ ਸਮਾਂ ਮੰਗਿਆ, ਅਰਸਾ ਮੰਗਿਆ ਵੀ ਸਾਨੂੰ ਮੋਹਲਤ ਦਿਓ, ਅਸੀਂ 6 ਮਹੀਨੇ ਸੋਚ ਲਈਏ। ਦਿਨੈ ਲੰਘਾਵਣ ਵਿਲਾਪ ਸੋ ਲਿਓ, ਵੀ ਚਲੋ ਦਿਨ ਲੰਘਾਈਏ ਥੋੜੇ ਜੇ। ਸ਼ੇਰ ਅਫਗਾਨ ਸੂਬਾ ਕਸ਼ਮੀਰ ਨੂੰ ਵੀ ਕਿਹਾ ਵੀ ਸਾਨੂੰ 6 ਮਹੀਨੇ ਦੇ ਦਿਓ। ਲਾਗੈ ਕਰਨ ਸੋ ਤਪ ਅਰ ਜਾਪ, ਉਹ ਵਿਚਾਰੇ ਹੁਣ ਕੋਈ ਚਾਰਾ ਹੀ ਨਹੀਂ ਸੀ। ਜਦੋਂ ਬੰਦਾ ਸਾਰੇ ਪਾਸੋਂ ਬੇਬਸ ਹੋ ਜਾਂਦਾ ਨਾ, ਫਿਰ ਰੱਬ ਦਾ ਆਸਰਾ ਤੱਕਦਾ, ਫਿਰ ਮਾਲਾ ਲੈ ਕੇ ਰੱਬ ਰੱਬ ਕਰਨ ਲੱਗੇ, ਰਾਮ ਰਾਮ ਜਪਣ ਲੱਗੇ। ਦੇਵਤਾ ਨਾ ਜਾਗੇ ਸਿਰ ਰਹੇ ਖਾਪ, ਬੜਾ ਸਿਰ ਖਪਾਇਆ ਵੀ ਕੋਈ ਦੇਵਤਾ ਹੀ ਪ੍ਰਗਟ ਹੋ ਜਾਏ, ਕੋਈ ਦੇਵਤਾ ਸਾਨੂੰ ਦਰਸ਼ਨ ਦੇ ਕੇ ਕਲਯੁਗ ਦੇ ਵਿੱਚ ਸਾਡੀ ਬਾਂਹ ਫੜ ਲਵੇ। ਤਬ ਚੁਗਲਨ ਨਾ ਚੁਗਲੀ ਬਣਾਈ, ਤਾਂ ਚੁਗਲਖੋਰਾਂ ਨੇ ਚੁਗਲੀਆਂ ਕੀਤੀਆਂ ਬਾਦਸ਼ਾਹ ਕੋਲ। ਕਰਤ ਹੈ ਬਾਹਮਣ ਜਾਦੂ ਉਪਾਈ, ਉਹ ਕਹਿੰਦੇ ਬਾਦਸ਼ਾਹ ਤੂੰ ਇਹਨਾਂ ਨੂੰ ਟਾਈਮ ਦਿੱਤਾ ਹੋਇਆ ਤੇ ਜਾਦੂ ਕਰ ਰਹੇ ਹੈ, ਇਹਦੇ ਤੁਹਾਡਾ ਰਾਜ ਖਤਮ ਕਰਨ ਲਈ ਟੂਣੇ ਕਰਦੇ ਵੇ। ਉਹਦਾ ਵਿਚਾਰੇ ਆਪਣੀ ਜਾਨ ਬਚਾਉਣ ਨੂੰ ਭਗਤੀ ਕਰਦੇ ਸੀ ਵੀ ਰੱਬ ਕੋਈ ਕਿਸੇ ਪਾਸਿਓਂ ਬੋੜ ਪਵੇ, ਪਰ ਚੁਗਲਖੋਰ ਕਿੱਥੇ ਬਾਜ਼ ਆਉਂਦੇ, ਚੁਗਲਖੋਰ ਨਾ ਚੁਗਲੀਓ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਉਹਨਾਂ ਨੇ ਬਾਦਸ਼ਾਹ ਦੇ ਕੰਨਾਂ 'ਚ ਹੋਰ ਗੱਲ ਪਾ ਤੀ, ਇਹ ਆਹ ਜਿਹੜੇ ਮੰਤਰ ਜੰਤਰ ਜਪਦੇ ਪਏ ਨਾ 6-6 ਮਹੀਨਿਆਂ ਤੋਂ, ਇਹਦੇ ਤੁਹਾਡਾ ਰਾਜ ਪਲਟਾ ਕਰਨਾ ਚਾਹੁੰਦੇ, ਜਾਦੂ ਟੂਣਾ ਕਰਦੇ ਹਿੰਦੂ ਲੋਕ। ਦੋਹਰਾ ਜਹ ਸੁਣ ਸ਼ਾਹੇ ਨਾ ਔਰੰਗ ਤਬ ਭਇਓ ਅਤੀ ਸਹਿ ਕੋਪ, ਇਹ ਸੁਣ ਕੇ ਔਰੰਗਜ਼ੇਬ ਨੂੰ ਅੱਗ ਲੱਗ ਗਈ। ਹੈ ਮੈਂ ਤੇ ਇਹਨਾਂ ਨੂੰ ਟਾਈਮ ਦਿੱਤਾ ਸੀ ਸੋਚ ਲੈਣ ਤੇ ਇਹਦੇ ਮੇਰੇ ਨਾਲ ਹੀ ਧੋਖਾ ਕਰਨ ਲੱਗੇ ਹਿੰਦੂ। ਕਾਸ਼ਮੀਰ ਮੈਂ ਹਿੰਦੂਆਂ ਕਾ ਜਿਉ ਕਰਿਓ ਧਰਮ ਉਨ ਲੋਪ, ਉਹਨੇ ਆਰਡਰ ਦੇ ਤਾ ਵੀ ਕਸ਼ਮੀਰ ਦੇ ਵਿੱਚ ਜਿੰਨੇ ਬ੍ਰਾਹਮਣ ਨੇ ਪਹਿਲਾਂ ਇਹਨਾਂ ਨੂੰ ਮਾਰਿਆ ਜਾਵੇ, ਕਿਉਂਕਿ ਕਸ਼ਯਪ ਰਿਸ਼ੀ ਹੋਏ ਨੇ ਬ੍ਰਹਮਾ ਦੇ ਪੁੱਤਰ, ਉਹਨਾਂ ਨੇ ਕਸ਼ਮੀਰ ਦੇਸ਼ ਵਸਾ ਵਸਾਇਆ। ਕਸ਼ਮੀਰ ਦਾ ਜੋ ਅਰਥ ਕਰੀਏ ਨਾ, ਤਾਂ ਉਹ ਵਿਦਵਾਨਾਂ ਨੇ ਕੀਤਾ ਕਸ਼ਯਪ ਦੀ ਨਗਰੀ, ਕਸ਼ਯਪ ਦਾ ਇਲਾਕਾ। ਉਹ ਪਹਿਲਾਂ ਉੱਥੇ ਕਦੀ ਜਿਹੜੇ ਬੰਦੇ ਉੱਧਰ ਗਏ ਉਹਨਾਂ ਨੂੰ ਪਤਾ, ਦਾਸ ਨੇ ਵੀ ਦੇਖਿਆ ਇਲਾਕਾ। ਉਹਦੇ ਵਿੱਚ ਉਰਲੇ ਪਾਸੇ ਵੀ ਪਹਾੜ ਨੇ, ਉੱਪਰ ਸਾਰੇ ਪਾਸੇ ਪਹਾੜ ਨੇ, ਵਿੱਚ 100-150 ਕਿਲੋਮੀਟਰ ਜਿਹੜਾ ਉਹ ਮੈਦਾਨ ਹੈ। ਉਹ ਕਹਿੰਦੇ ਆ ਵੀ ਕੋਈ ਜ਼ਮਾਨਾ ਸੀ ਅੱਜ ਤੋਂ ਲੱਖਾਂ ਸਾਲ ਪਹਿਲੇ, ਉੱਥੇ ਬਰਫ਼ ਜੰਮੀ ਹੋਈ ਸੀ। ਕਸ਼ਯਪ ਰਿਸ਼ੀ ਨੇ ਉਹ ਜਗ੍ਹਾ ਵੇਖੀ ਅਤੇ ਉਹਨੇ ਉਹਦੇ 'ਚੋਂ ਦਰਿਆ ਕੱਢੇ, 5 ਨਦੀਆਂ ਜਿਹੜੀਆਂ ਕਈ ਆ, ਸਿੰਧ ਨਦੀ, ਕਹਿੰਦੇ ਚਨਾਹ, ਜੇਹਲਮ, ਰਾਵੀ, ਤਾਪਤੀ ਆਦਿਕ ਨਦੀਆਂ ਉੱਥੋਂ ਨਿਕਲਦੀਆਂ ਸਾਰੀਆਂ ਪਹਾੜਾਂ 'ਚ, ਉਹਨੇ ਕੱਢੀਆਂ ਵੀ ਇਹ ਬਰਫ਼ ਢਲ ਕੇ ਜਿਹੜੀ ਇਹ ਸਮੁੰਦਰ ਨੂੰ ਚਲੀ ਜਾਵੇ, ਇਹ ਮੈਦਾਨ ਹੋ ਜਾਵੇ। ਉਹ ਵਿਚਲਾ ਪਹਾੜਾਂ ਦਾ ਇਲਾਕਾ ਉਹਨੇ ਸਾਫ਼ ਕਰਕੇ ਉੱਥੇ ਆਪਣੀ ਕੁੱਲ ਦੇ ਵਿਦਵਾਨ ਬ੍ਰਾਹਮਣ ਬਿਠਾਏ, ਠੰਡੇ ਇਲਾਕੇ 'ਚ ਬੰਦੇ ਦਾ ਦਿਮਾਗ ਠੰਡਾ ਰਹਿੰਦਾ, ਪੜ੍ਹਾਈ ਲਿਖਾਈ ਵਾਲੇ ਵਾਸਤੇ ਪਹਾੜੀ ਇਲਾਕਾ ਰਮਣੀਕ ਵਧੀਆ ਹੁੰਦਾ। ਕਸ਼ਯਪ ਰਿਸ਼ੀ ਨੇ ਦੇਸ਼ ਵਸਾਇਆ, ਇਸ ਕਰਕੇ ਨਾਮ ਹੋ ਗਿਆ ਕਸ਼ਮੀਰ। ਉਹ ਕਸ਼ਮੀਰ ਦੇਸ਼ ਦੇ ਵਿੱਚ ਜਿਹੜੇ ਬ੍ਰਾਹਮਣ ਲੱਖਾਂ ਸਾਲਾਂ ਤੋਂ ਰਹਿ ਰਹੇ ਸਨ, ਹਿੰਦੂ ਧਰਮ ਦੇ ਬੜੇ ਬੜੇ ਵਿਦਵਾਨ ਸਨ, ਮਹਾਂਪੁਰਸ਼ ਸਨ, ਸ਼ਾਸਤਰਾਂ ਦੇ ਗਿਆਤਾ ਸਨ, ਉਹਨਾਂ ਦੇ ਗਲ ਮੁਸੀਬਤ ਆ ਪਈ। ਚਾਓ ਪਈ ਅਹਦੀਏ ਦੁੜਾਏ ਵੱਲ ਕਸ਼ਮੀਰ, ਉਹਨਾਂ ਨੇ ਆਪਣੇ ਅਹਦੀਏ ਕਸ਼ਮੀਰ ਵੱਲ ਦੁੜਾਏ ਬਾਦਸ਼ਾਹ ਨੇ।
हुकम सुने तिन करी ना तीर। ओ बड़ी छेती नाल सूबा शेर अफगान श्रीनगर कश्मीर दा जो सी ओदे कोल गल पहुंच गई। तुरत फड़े थे दे के तान, उन्होंने जिन्ने क बामन फड़े जांदे तुरत फड़ लए। सब हिंदू किए मुसलमान, जबरदस्ती फड़ के मुसलमान बनाते। साध संगत जी कदी उथों दी नसल देखो, ओ नसल सारी ब्राह्मणा वाली, इको जे उन्हां दे सोहने सोहने रूप, सुंदर उन्हां दे महाराज ने परमात्मा ने कश्मीरियां नूं सुंदरता दित्ती। और अजे तक उन्हां दी रीति रिवाज हिंदू पणा झलकदा जे, पर कहिंदे अपने आप नूं मुसलमान ने। और उत्थे ओह हिंदुआं नूं हुण उत्थे टिकण नहीं दिंदे, भजाई जांदे। सिखां नूं वी पैंदे, हिंदुआं नूं वी पैंदे। हिंदुआं नूं ज़्यादा उन्हां ने उत्थों पार कर दित्ता है। वह मुसलमान नहीं, हिंदुआं दी औलाद हन। 300-400 साल पहला वह सारे हिंदू सन। औरंगजेब के राज में सूबे कश्मीर के शेर अफगान ने उन्होंने गिरफ्तार कर करके जबरदस्ती मुसलमान बनाना शुरू किया। हिंदू बचा लुक बतेरा करें, हिंदू बेचारे पहाड़ा में लुक लुक के जाना बचाते ने। और लए सब मुसला करें, जेड़ा फस जाता मुसलमान बना लेंदे। हुण मरना बड़ा औखा है, कहना सौखा है। कोई कोई विरला हुंदा जिहड़ा कहिंदा मैं नहीं बनदा मुसलमान, 90% 99 कहिंदे चलो जान ते बचाओ मुसलमान बन जाइए। ते इदां जबरदस्ती रोज सैकड़े मुसलमान बनदे, सवा सवा मन जनेऊ रोज उतारिया जांदा है। ज्यों सब जग सुन भयो तरास, इस तरह सारे पासे हाहाकार मच गई। जदों कश्मीर दे विच कुरलाहट मचिया, तब बिप आए सतगुर पास। कश्मीर विच मटन शहर है जिथे सतगुरु नानक देव जी महाराज भी गए ने। उस मटन शहर दे विचों पंडित किरपा राम जी उथों दे ब्राह्मणा दा जथा लै के सतगुरां कोल गुरु तेग बहादुर साहिब जी कोल आए। दोहरा कांशी आद गंगा टिगो कुल क्षेत्र क्षेत्र और कश्मीर तो अलावा होर भी जड़े ब्राह्मण सन, कांशी बनारस दे ब्राह्मण और गंगा हरिद्वार दे ब्राह्मण, इलाहाबाद दे ब्राह्मण, कुरुक्षेत्र दे ब्राह्मण जड़े सन। रल बह आए फरियाद सब गुर तेग बहादुर कोल, ए सारे इकट्ठे हो के सतगुरु तेग बहादुर साहिब जी दी शरण आए। कश्मीरी पंडित इन्हां दे आगू सन। पहले तो ही कश्मीरियां दा रुतबा उपर क्यों रहा, क्योंकि उत्थे बहुत उच्च पाई दी विद्या रही है। शंकराचार्य जी 8वीं सदी दे विच श्रीनगर गए, उत्थे पहाड़ दे उत्ते उन्हां दा स्थान है आदि गुरु शंकराचार्य जी दा। उस पहाड़ी ते गुरु नानक साहब जी भी गए। भाई कान सिंह जी नाभा ने महान कोच लिखिया कि शंकराचार्य दी पहाड़ी ते गुरु नानक दा स्थान है, पर सिखां दी अणगहली करके गुरुद्वारा नहीं बन सकिया, जगह हैगी। सो खालसा जी उत्थे शंकराचार्य ने प्रचार किया। बड़े बड़े होर ऋषि मुनि उत्थे गए। सैकड़े सदियां तो वह धर्म का केंद्र रहा। वह ब्राह्मण अगे लगे हन, जाओ पाई आए ब्राह्मण सब ऐस पुकारे, सारे ब्राह्मण आके सतगुरु तेग बहादुर साहब दे चरणां च इदां पुकार कीती। सतगुर सुने आए तुम द्वारे, हे महाराज तुहाडी शोभा सुन के महिमा सुन के असीं तुहाडे दर ते आए हां। हे छत्री तुम ब्रह्म उजागर, हे महाराज तुसीं छत्री धर्म दे राखे हो, छत्री धर्म है तुहाडा ते ब्राह्मणा दी रक्षा छत्री करदे आए। जैसे महाराज कलगीधर पातशाह जी ने लिखा ना, छत्री सब कृत विपन के इनू पैकटाश कृपा कह निहारो। जदों ब्राह्मण रुस गया सी ना, ते मैनू दान नहीं पहला दिता, खालसे नू पहला क्यों दे दिता। ते महाराज कहिंदे पंडित जी ये जिहड़े छत्री शस्त्रधारी सूरबीर ने तुहाडे ही रखे हन, ते जे तुसीं ना बालो कैरी निगाह करोगे तुहाडी रक्षा कौन करेगा। खालसे ने तुहाडी रक्षा करनी ते तुसीं खालसे नाल ही निगाह माड़ी रखदे हो। आखो श्री वाहिगुरू। ਇਹ ਕਲਗੀਧਰ ਦੇ ਬਚਨ ਨੇ ਜਦੋਂ ਮਹਾਰਾਜ ਕਹਿੰਦੇ ਨੇ ਜੁੱਧ ਜਿੱਤੇ ਇਨਹੀਂ ਕੇ ਪ੍ਰਸਾਦ, ਇਨਹੀਂ ਕੇ ਪ੍ਰਸਾਦ ਸੋ ਦਾਨ ਕਰੇ, ਅਗ ਔਗਟਰੇ ਇਨਹੀਂ ਕੇ ਪ੍ਰਸਾਦ, ਇਨਹੀਂ ਕਿਰਪਾ ਫੁਣ ਧਾਮ ਭਰੇ, ਇਨਹੀਂ ਕਿਰਪਾ ਕੇ ਸਜੇ ਹਾਂ ਮੈਂ ਨਹੀਂ ਮੋਸੇ ਗਰੀਬ ਕਰੋੜ ਭਰੇ। ਉੱਥੇ ਸਤਿਗੁਰਾਂ ਨੇ ਬਚਨ ਵੀ ਕਹੇ ਹੈ ਵੀ ਛਤਰੀ ਸਭਾ ਕਿਰਤ ਵਿਪਨ ਕੇ, ਵਿਪਨ ਨਾਮ ਬ੍ਰਾਹਮਣਾਂ ਦਾ ਹੈ। ਛਤਰੀ ਜਿਹੜੇ ਹਨ ਇਹ ਬ੍ਰਾਹਮਣਾਂ ਨੇ ਆਪਣੀ ਰੱਖਿਆ ਵਾਸਤੇ ਬਣਾਏ ਵੀ ਸਾਡੀ ਰੱਖਿਆ ਕਰਨਗੇ, ਅਤੇ ਇਹਨਾਂ ਵੱਲ ਹੀ ਤੁਸੀਂ ਕੈਰੀ ਨਿਗਾਹ ਰੱਖਦੇ ਹੋ। ਸੋ ਖਾਲਸਾ ਜੀ ਉਹ ਪੰਡਿਤ ਕਹਿੰਦੇ ਮਹਾਰਾਜ ਤੁਸੀਂ ਛਤਰੀ ਹੋ, ਅਤੇ ਛਤਰੀ ਦਾ ਧਰਮ ਹੈ ਧਰਮ ਦੀ ਰੱਖਿਆ ਕਰਨੀ, ਸਾਡੇ ਧਰਮ ਦੀ ਰਾਖੀ ਤੁਸੀਂ ਕਰੋ।
गौ ब्राह्मण तुम प्रित सागर। तुसी गौ ब्राह्मण दी रक्षा वास्ते सच्चे पातशाह अवतार धारिया है, गरीब दी रक्षा वास्ते अवतार धारिया है। अब आए परी हमने पै भारी, हुण तुसी साडे उत्ते कृपा करो, साडे ते जालम जुलम करन दे लई औरंगजेब साडे सिर ते चढ़िया होया है। अब हमको तुम लहो उबारी, हुण सानू कृपा करके बचा लो। तुम नानक सतगुर कल धारी, तुसी गुरु नानक साहब दा रूप हो जो परमेश्वर दा अवतार सृष्टि ते आए ने। राखो हिंदुआं नूं हिंद मझारी, हिंदू धर्म दी राखी करो महाराज, हिंदू धर्म दा बेड़ा डुबदा बन्ने लाओ। ਹਿੰਦੂ ਹਿੰਦੂ ਨਿਰੇ ਬੀਜ ਹੈ ਕਰਨੇ, ਕਿਉਂਕਿ ਔਰੰਗਜ਼ੇਬ ਨੇ ਹਿੰਦੁਸਤਾਨ ਵਿੱਚੋਂ ਹਿੰਦੂਆਂ ਦਾ ਬੀਜ ਨਾਸ ਕਰ ਦੇਣਾ। ਸ਼ਾਹੇ ਨੌਰੰਗਾ ਜੋ ਲਿਖ ਬਰਨੇ, ਬਾਦਸ਼ਾਹ ਔਰੰਗਜ਼ੇਬ ਇਹ ਗੱਲ ਡੰਕੇ ਦੀ ਚੋਟ ਦੇ ਕਹਿ ਰਿਹਾ ਹੈ। ਤੁਰਕ ਪ੍ਰਥਮ ਹੈ ਬਾਹਮਣ ਕਰਨੇ, ਪਹਿਲਾਂ ਉਹਨੇ ਬਾਹਮਣਾਂ ਨੂੰ ਮੁਸਲਮਾਨ ਬਣਾਉਣਾ, ਬਾਕੀ ਹਿੰਦੂਆਂ ਨੂੰ ਫਿਰ ਬਾਅਦ ਵਿੱਚ ਬਣਾਏਗਾ। ਔਰ ਹਿੰਦੂ ਹੈ ਪਾਛੇ ਫਰਨੇ, ਪਹਿਲਾਂ ਮੁਸਲਮਾਨ ਬਣਨਗੇ ਬਾਹਮਣ, ਫਿਰ ਬਾਕੀ ਹਿੰਦੂਆਂ ਨੂੰ ਫੜ ਕੇ ਮੁਸਲਮਾਨ ਕਰ ਲਏਗਾ। ਬ੍ਰਾਹਮਣ ਹੈ ਹਿੰਦੂਆਂ ਦਾ ਅਗਵਾਨ, ਇਹ ਸੱਚੇ ਪਾਤਸ਼ਾਹ ਜੀ ਆਪ ਜਾਣਦੇ ਹੋ ਕਿ ਬ੍ਰਾਹਮਣ ਹਿੰਦੂਆਂ ਦੇ ਆਗੂ ਹਨ, ਜੇ ਆਗੂ ਹੀ ਮੁਸਲਮਾਨ ਬਣ ਗਏ ਤੇ ਬਾਕੀ ਆਪੇ ਬਣ ਜਾਣਗੇ। ਤੁਰਕ ਹੋਏ ਜਾਉ ਮਗਰ ਜਹਾਨ, ਪਿੱਛੇ ਸਾਰਾ ਜਹਾਨ ਮੁਸਲਮਾਨ ਬਣੇਗਾ। ਯਹ ਅਬ ਨੌਰੰਗਾ ਕਰੀ ਸਲਾਹ, ਇਸ ਤਰ੍ਹਾਂ ਔਰੰਗਜ਼ੇਬ ਬਾਦਸ਼ਾਹ ਨੇ ਸਲਾਹ ਕੀਤੀ ਹੋਈ ਹੈ। ਤਰਾਹੇ ਤਰਾਹੇ ਆਏ ਤੁਮ ਪਾਹੇ, ਅਸੀਂ ਤਰਾਹੇ ਤਰਾਹੇ ਕਰਦੇ ਡਰਦੇ ਹੋਏ ਤੁਹਾਡੀ ਸ਼ਰਨ ਚ ਆਏ ਹਾਂ ਜੀ। ਜਾਓ ਤੁਮ ਹੋ ਕਿਛ ਸਤਗੁਰ ਸੂਰੇ, ਜੇ ਤੁਸੀਂ ਸਤਗੁਰੂ ਹੋ ਪੂਰੇ ਸੂਰੇ ਹੋ। ਡੁਬਤ ਰੱਖੋ ਹਿੰਦੁਆਇਨ ਪੂਰੇ, ਹਿੰਦੂ ਧਰਮ ਦਾ ਡੁੱਬਦਾ ਬੇੜਾ ਰੱਖ ਲੋ ਸੱਚੇ ਪਾਤਸ਼ਾਹ ਜੀ, ਨਹੀਂ ਤੋ ਤੁਰਕ ਤੋਹੇ ਪ੍ਰਥਮ ਕਰਾਵੈ, ਨਹੀਂ ਤੇ ਪਹਿਲਾਂ ਸਾਨੂੰ ਮੁਸਲਮਾਨ ਬਣਾਉਣਗੇ। ਤੋਹੇ ਤੇ ਪਿੱਛੇ ਹਮ ਦੀਨ ਮੇ ਆਵੈ, ਤੇ ਮਹਾਰਾਜ ਫੇਰ ਸਾਰਿਆਂ ਨੂੰ ਬਣਾ ਲੈਣਗੇ। ਤੁਸੀਂ ਮੁਸਲਮਾਨ ਬਣੋ ਤੇ ਅਸੀਂ ਵੀ ਬਣ ਜਾਵਾਂਗੇ, ਪਰ ਜੇ ਮਹਾਰਾਜ ਤੁਸੀਂ ਆਪਣੇ ਸਾਡੇ ਧਰਮ ਦੀ ਰਾਖੀ ਦਾ ਕੋਈ ਉਪਰਾਧ ਦੱਸੋਗੇ ਤੇ ਅਸੀਂ ਵੀ ਡਟੇ ਰਹਾਂਗੇ। ਤੁਮ ਛੱਤਰ ਹੋ ਖੜਗ ਉਠਾਵੋ, ਤੁਸੀਂ ਛੱਤਰੀ ਹੋ ਮਹਾਰਾਜ, ਸ਼ਸਤਰਧਾਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅੰਸ ਬੰਸੋ, ਤੁਸੀਂ ਸ਼ਸਤਰ ਫੜੋ, ਸਾਡੇ ਧਰਮ ਦੀ ਰਾਖੀ ਛੱਤਰੀ ਕਰਦੇ ਆਏ ਹੈ। ਸਭ ਹਿੰਦੂਆਂ ਕੋ ਗਲਾ ਲਗਾਵੋ, ਹਿੰਦੂਆਂ ਨੂੰ ਗਲ ਲਾ ਲੋ ਮਹਾਰਾਜ ਜੀ ਧਰਮ ਦੀ ਰਾਖੀ ਵਾਸਤੇ। ਤੁਮ ਪੈ ਮਾਇਆ ਆਵੈ ਘਣੀ, ਤੁਹਾਡੇ ਕੋਲ ਮਾਇਆ ਦੀ ਵੀ ਕਮੀ ਨੀ, ਲੱਖਾਂ ਸੰਗਤਾਂ ਮਾਇਆ ਲੈ ਕੇ ਆਉਂਦੀਆਂ ਸ੍ਰੀ ਅਨੰਦਪੁਰ ਸਾਹਿਬ। ਕਰਾਮਾਤ ਤੁਮ ਪੈ ਅਣਗਲੀ, ਔਰ ਕਰਾਮਾਤ ਵੀ ਤੁਹਾਡੇ ਕੋਲ ਅਣਗਿਣਤ ਹੈ, ਮਾਇਆ ਵੀ ਤੁਹਾਡੇ ਕੋਲ ਬਹੁਤ ਹੈ, ਸੰਗਤਾਂ ਵੀ ਤੁਹਾਡੇ ਨਾਲ ਬਹੁਤ ਹਨ, ਹਿੰਦੂ ਸਾਰਾ ਹਿੰਦੂ ਧਰਮ ਤੁਹਾਨੂੰ ਮੰਨਦਾ ਹੈ। ਔਰ ਜਿਹੜਾ ਮਹਾਰਾਜ ਜੀ ਤੁਹਾਡੇ ਕੋਲ ਕਰਾਮਾਤ ਦਾ ਖਜ਼ਾਨਾ ਰੂਹਾਨੀ ਸ਼ਕਤੀ ਦਾ ਉਹ ਵੀ ਬੇਅੰਤ ਹੈ। ਦੋਹਰਾ ਤੁਰਕਣ ਤੈ ਦਸ ਗੁਣ ਅਧਿਕ ਹੈ ਹਿੰਦੂ ਹਿੰਦ ਮਾਹੀ। ਇਹ ਗੁਰੂ ਜੀ ਠੀਕ ਹੈ ਕਿ ਮੁਸਲਮਾਨਾਂ ਦਾ ਰਾਜ ਹੈ, ਮੁਸਲਮਾਨ ਸਾਨੂੰ ਦਬਾ ਰਹੇ ਨੇ, ਪਰ ਮੁਸਲਮਾਨਾਂ ਨਾਲੋਂ ਸਾਡੀ ਗਿਣਤੀ 10 ਗੁਣਾ ਹੈ, ਅਸੀਂ 10 ਗੁਣਾ ਹਾਂ, ਉਹ 10 ਹਨ, ਅਸੀਂ 90 ਹਾਂ। ਮਹਾਰਾਜ ਜੀ ਉਹ ਸਾਡੇ ਬਰਾਬਰ ਨਹੀਂ ਹਨ ਮੁਸਲਮਾਨ, ਅਸੀਂ ਬਹੁਤ ਜ਼ਿਆਦਾ ਗਿਣਤੀ ਵਿੱਚ ਹਾਂ, ਤੇ ਅਸੀਂ ਸਾਰੇ ਤੁਹਾਡੇ ਮਗਰ ਤੁਰਾਂਗੇ। ਜਾਓ ਤੁਮ ਖੰਡਾ ਫੜ ਖੜੋ, ਸਭ ਰਲੈ ਤੁਮੈ ਸੰਗ ਆਏ। ਤੁਸੀਂ ਖੰਡਾ ਫੜ ਕੇ ਖਲੋਗੇ ਨਾ ਸਤਿਗੁਰੂ ਜੀ, ਬਾਕੀ ਹਿੰਦੁਸਤਾਨ ਤੁਹਾਡੇ ਮਗਰ ਆਪੇ ਆ ਖਲੋਏਗਾ। ਜਾਓ ਭਾਈ ਗੁਰ ਨਾਨਕ ਬਚ ਗਏ ਬਿਕਾਇਆ, ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਚਨ ਕੀਤੇ ਨੇ। ਤੁਰਕਣ ਸੌ ਨਹਿ ਖੰਡਾ ਫੜਾਇਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੁਰਕਾਂ ਨੂੰ ਖੰਡਾ ਨਹੀਂ ਫੜਾਇਆ। ਤੁਰਕ ਗਲੈ ਗਲੇ ਹਮ ਸੀਸ, ਤੇ ਤੁਰਕਾਂ ਨੂੰ ਅਸੀਂ ਆਪਣੇ ਸੀਸ ਦੇ ਕੇ ਗਾਲਾਂਗੇ, ਬਚਨ ਗੁਰੂ ਨਾਨਕ ਸਾਹਿਬ ਜੀ ਕਹੇ ਸਨ। ਜੋ ਕਰ ਗਏ ਸਤਿਗੁਰ ਬਖਸ਼ੀਸ਼, ਇਹ ਬਖਸ਼ਿਸ਼ ਕਰਕੇ ਬਾਦਸ਼ਾਹ ਨੂੰ ਬਾਬਰ ਨੂੰ ਰਾਜ ਦੇਣ ਲੱਗਿਆਂ ਕਹਿ ਗਏ ਵੀ ਅਸੀਂ ਆਪਣੇ ਸੀਸ ਦੇ ਕੇ ਰਾਜ ਵਾਪਸ ਲੈ ਲਵਾਂਗੇ। ਦੋਹਰਾ ਜੇਕਰ ਤੁਮਰੋ ਭਲ ਭਵੇ, ਸਿਰ ਤੇਤ ਨਾ ਲਾਵੇ ਬੀਰ। ਇਹ ਮਹਾਰਾਜ ਜੇ ਤੁਸੀਂ ਸਾਡਾ ਭਲਾ ਕਰੋ ਤੇ ਸਾਡੇ ਧਰਮ ਦੀ ਰਾਖੀ ਕਰੋ, ਅਸੀਂ ਸੀਸ ਦਿਆਂਗੇ। ਦੇਉ ਤਾਂ ਕੀ ਜਾਏ ਜੜ, ਦਰਗਾਹੋਂ ਤੁਰਤ ਉਖੇੜ। ਤੁਰਕਾਂ ਦੀ ਜੜ ਜਿਹੜੀ ਹੈ ਉਹ ਦਰਗਾਹੋਂ ਪੱਟੀ ਜਾਏਗੀ। ਚਾਓ ਪਏ ਤਬ ਬ੍ਰਾਹਮਣ ਕੇ ਮਨ ਜਾਓ ਆਈ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਬਚਨ ਕੀਤੇ ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਭਾਈ ਸੀਸ ਦੇ ਕੇ ਧਰਮ ਬਚਣਾ ਹੈ, ਆਖੋ ਸਤਨਾਮ। ਸੀਸ ਦਿਓ ਕੋਈ ਧਰਮੀ ਤੁਹਾਡੇ ਚੋਂ ਅੱਗੇ ਆਵੇ ਜਿਹੜਾ ਆਪਣਾ ਸੀਸ ਵਾਰੇ, ਫਿਰ ਜੇ ਤੁਸੀਂ ਸੀਸ ਦਿਓ
ਤੇ ਤੁਹਾਡੇ ਧਰਮ ਨੂੰ ਕੋਈ ਖਤਰਾ ਨਹੀਂ। ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਸਿਰ ਦਿੱਤਿਆਂ ਤੋਂ ਬਿਨਾਂ ਧਰਮ ਬਚਿਆ ਹੀ ਨਹੀਂ ਕਦੀ ਵੀ, ਧਰਮ ਹਮੇਸ਼ਾ ਸੀਸ ਦੇ ਕੇ ਹੀ ਬਚਦਾ ਹੈ। ਖੇਡ ਹੀ ਐਸੀ ਹੈ, ਜੋ ਤੋ ਪ੍ਰੇਮ ਖੇਲਣ ਕਾ ਜਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜਾ ਸਿਰ ਦੀਜਾ ਕਾਣ ਨਾ ਕੀਜਾ। ਹਮੇਸ਼ਾ ਧਰਮ ਦੀ ਰਾਖੀ ਲਈ ਧਰਮੀ ਜਿਹੜੇ ਸੀਸ ਹੀ ਦਿੰਦੇ ਆਏ ਆ, ਜੁਗਾਂ ਜੁਗਾਂਤਰਾਂ ਤੇ ਮਰਜ਼ਾਦਾ ਚੱਲੀ ਆਈ ਹੈ। ਜਦੋਂ ਇਹ ਬਚਨ ਹਜ਼ੂਰ ਨੇ ਕਹੇ, ਕਬ ਮੋਇਓ ਕਬ ਜੜ ਉਖੜਾਈ, ਅੱਗੋਂ ਪੰਡਿਤ ਸੋਚਾਂ ਚ ਪੈ ਗਏ ਵੀ ਮਹਾਰਾਜ ਜੀ ਅਸੀਂ ਮਰਾਂਗੇ ਤੇ ਫਿਰ ਸਾਡੇ ਮਰਿਆਂ ਤਾਂ ਗੱਲ ਨਹੀਂ ਬਣਨੀ। ਸ੍ਰੀ ਵਾਹਿਗੁਰੂ, ਕਦੋਂ ਅਸੀਂ ਮਰਾਂਗੇ ਤੇ ਕਦੋਂ ਤੁਰਕਾਂ ਦੀ ਜੜ ਪੁੱਟੀ ਜਾਏਗੀ। ਤੁਰਕ ਕਰਾਂਗੇ ਹਮ ਇਤ ਸਾਲ, ਸਾਨੂੰ ਤੇ ਐਸੇ ਸਾਲ ਉਹਨਾਂ ਨੇ ਮੁਸਲਮਾਨ ਬਣਾਉਣ ਲੈ, ਸਾਨੂੰ ਤਾਂ ਟਾਈਮ ਹੁਣ ਮੁੱਲ ਤੇ ਹੈ ਹੀ ਕੋਈ ਨਹੀਂ ਵੀ ਕੋਈ 10 ਦਿਨ 20 ਦਿਨ ਮਹੀਨਾ ਅਸੀਂ ਹੋਰ ਉਡੀਕ ਲਈਏ, ਇੰਨਾ ਟਾਈਮ ਕੋਈ ਨਹੀਂ। ਜਿਹੜੀ ਘੜੀ ਕੋਈ ਕਾਬੂ ਆ ਗਿਆ ਉਸੇ ਵੇਲੇ ਹੀ ਮੁਸਲਮਾਨ ਬਣ ਜਾਏਗਾ, ਬਣਾ ਲੈਣਾ ਅਗਲਿਆਂ ਨੇ ਡਾਢਿਆਂ ਨੇ। ਹਾਂਜੀ, ਕਬ ਮਰ ਤੁਮ ਹਮ ਲਓ ਉਬਾਰ, ਤੇ ਮਹਾਰਾਜ ਕਦੋਂ ਤੁਸੀਂ ਸਾਨੂੰ ਬਚਾਓਗੇ, ਕਿਵੇਂ ਸਾਡੀ ਰਾਖੀ ਕਰੋਗੇ। ਬੂਡ ਮੋਏ ਨੌਕਾ ਕਿਤ ਕਾਮ, ਬੂਡ ਮੋਏ ਨੌਕਾ ਮੇਰਾ ਕੋਕਾ ਇਹ ਚੜਾਵੋ, ਜੇ ਮਰ ਗਏ ਪਿੱਛੋਂ ਕਿਸ਼ਤੀ ਕਿਹੜੇ ਕੰਮ ਦੀ, ਡੁੱਬ ਕੇ ਮਰ ਗਏ ਤਾਂ। ਹਾਂਜੀ, ਭੁੱਖ ਮਰੇ ਖੀਰ ਕਿਤ ਕਾਮ, ਜੇ ਭੁੱਖੇ ਮਰ ਗਏ ਤੇ ਪਿੱਛੋਂ ਖੀਰ ਖਾਣ ਨੂੰ ਮਿਲੇ ਉਹਦਾ ਕੀ ਫਾਇਦਾ। ਹੁਣ ਮਹਾਰਾਜ ਮੌਕਾ ਤਾਂ ਹੁਣ ਹੈ, ਹੁਣ ਸਾਨੂੰ ਬਚਾਓ ਕਿਸੇ ਤਰ੍ਹਾਂ ਛੇਤੀ ਨਾਲ। ਪਿਆਸ ਮੋਏ ਫਿਰ ਨੀਰ ਨੂੰ ਲਈਏ, ਆ ਪਿਆਸੇ ਮਰ ਕੇ ਪਿੱਛੋਂ ਪਾਣੀ ਨਾਲ ਨਹਾਉਣ ਦਾ ਕੀ ਫਾਇਦਾ, ਭਾਵੇਂ ਪਾਣੀ ਚ ਸਰੋਵਰ ਚ ਰੱਖ ਛੱਡੋ, ਮਰ ਕੇ ਪਿਆਸ ਨਾਲ ਪਿੱਛੋਂ ਉਹਨੂੰ ਕਹੇ ਸਰੋਵਰ ਚ ਪਾ ਦਿਓ, ਉਹਦਾ ਕੀ ਫਾਇਦਾ ਨਹਾਉਣ ਧੋਣ ਦਾ, ਜੇ ਪਿਆ ਪੀਣ ਨੂੰ ਤਾਂ ਮਿਲਿਆ ਨੀ ਪਾਣੀ। ਹੁਣ ਸਾਡਾ ਧਰਮ ਖਤਰੇ ਚ ਹੈ, ਜੇ ਮਹਾਰਾਜ ਜੀ ਹੁਣ ਨਾ ਬਚੇ ਫਿਰ ਕਦੋਂ ਬਚੇਗੇ। ਹਾਂਜੀ, ਫਿਰ ਪਿਆਸ ਤਿਸ ਕੈਸ ਬੁਝਾਈਏ, ਫਿਰ ਉਹਦੀ ਕੀ ਪਿਆਸ ਬੁਝਾਣੀ ਜਿਹੜਾ ਪਿਆਸ ਨਾਲ ਮਾਰੀ ਗਿਆ ਹੈ। ਦੋਹਰਾ ਤਬ ਸਤਿਗੁਰ ਬਿਪਰਨ ਕਹਿਓ, ਯੋ ਕਹਿ ਗੈਲ ਛੁਡਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਪੰਡਤੋ ਤੁਸੀਂ ਹੁਣ ਬੇਫਿਕਰ ਹੋ ਜਾਓ, ਤੁਹਾਨੂੰ ਅਸੀਂ ਇੱਕ ਗੱਲ ਕਹਿੰਦੇ ਹਾਂ, ਤੁਸੀਂ ਇਹ ਕਹਿ ਕੇ ਆਪਣੀ ਜਾਨ ਛੁਡਾ ਲਓ। ਹਮ ਹੋਵਹਿੰਗੇ ਗੈਲ ਉਸ ਗੁਰ ਕਉ ਤੁਰਕ ਬਣਾਏ। ਤੁਸੀਂ ਬਾਦਸ਼ਾਹ ਔਰੰਗਜ਼ੇਬ ਨੂੰ ਜਾ ਕੇ ਆਖੋ, ਅਸੀਂ ਮੁਸਲਮਾਨ ਬਣਨ ਨੂੰ ਤਿਆਰ ਹਾਂ, ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ, ਪਰ ਬਣਾਂਗੇ ਤਾਂ ਜੇ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣ। ਜੇ ਉਹ ਮੁਸਲਮਾਨ ਬਣ ਜਾਂਦੇ ਆ, ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ। ਚਾਓ ਪਈ ਤਬ ਬਿਪਰਨ ਜਾਏ ਵੈਸੀ ਕਈ। ਬਾਦਸ਼ਾਹ ਔਰੰਗਜ਼ੇਬ ਕੋਲ ਜਾ ਕੇ ਕਹਿ ਦਿਓ, ਸਤਿਗੁਰਾਂ ਦਾ ਹੁਕਮ ਪਾ ਕੇ ਸਾਰੇ ਪੰਡਿਤ ਦਿੱਲੀ ਚਲੇ ਗਏ ਤੇ ਬਾਦਸ਼ਾਹ ਔਰੰਗਜ਼ੇਬ ਦੇ ਸਾਹਮਣੇ ਜਾ ਕੇ ਉਹਨਾਂ ਨੇ ਫਰਿਆਦ ਕੀਤੀ। ਜਿਮ ਸਤਿਗੁਰ ਥੀ ਉਨ ਸਮਝਾਈ, ਜੋ ਮਹਾਰਾਜ ਨੇ ਸਮਝਾਇਆ ਸੀ ਵੀ ਜਾ ਕੇ ਕਹਿ ਦਿਆ ਜੇ ਵੀ ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣਦੇ ਆ, ਅਸੀਂ ਸਾਰੇ ਬਣਾਂਗੇ, ਸਾਡੇ ਗੁਰੂ ਉਹ ਹਨ। ਪ੍ਰਥਮ ਕਰੋ ਗੁਰ ਮੁਸਲਮਾਨ, ਪਹਿਲਾਂ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾਓ, ਫਿਰ ਅਸੀਂ ਬਣ ਜਾਵਾਂਗੇ। ਮਗਰੇ ਹੋਵੇ ਸਗਲ ਜਹਾਨ, ਪਿੱਛੇ ਸਾਰੀ ਦੁਨੀਆਂ ਮੁਸਲਮਾਨ ਬਣ ਜਾਏਗੀ, ਹਿੰਦੁਸਤਾਨ ਹੀ ਮੁਸਲਮਾਨ ਬਣ ਜਾਏਗਾ। ਸੋ ਬਿਪਰਨ ਜਾ ਚੁਗਲੀ ਕਰੀ, ਇਸ ਤਰ੍ਹਾਂ ਪੰਡਤਾਂ ਨੇ ਜਾ ਕੇ ਬਾਦਸ਼ਾਹ ਦੇ ਕੋਲ ਜਿਹੜੀ ਗੱਲ ਕਹੀ ਸੀ ਨਾ, ਕਹਿ ਦਿੱਤੀ। ਤੁਰਕਾਂ ਨੇ ਮੰਨ ਲਈ ਸੋ ਖਰੀ, ਤੁਰਕਾਂ ਨੇ ਉਹ ਮੰਨ ਲਈ ਵੀ ਠੀਕ ਆ, ਜੇ ਇੱਕ ਬੰਦੇ ਦੇ ਮੁਸਲਮਾਨ ਬਣਾਇਆ ਸਾਰਾ ਹਿੰਦੁਸਤਾਨ ਮੁਸਲਮਾਨ ਬਣਦਾ, ਜਣੇ ਜਣੇ ਨਾਲ ਸਿਰਖ ਪਾਉਣ ਦੀ ਕੀ ਲੋੜ ਆ। ਆਪਾਂ ਸਾਰਾ ਜ਼ੋਰ ਕੱਲੇ ਗੁਰੂ ਤੇਗ ਬਹਾਦਰ ਤੇ ਲਾ ਦਈਏ। ਗੁਰ ਕੇ ਗੈਲ ਨੌਰੰਗੇ ਫਰੀ, ਇਸ ਤਰ੍ਹਾਂ ਔਰੰਗਜ਼ੇਬ ਦਾ ਧਿਆਨ ਹਿੰਦੂ ਧਰਮ ਦੇ ਲੋਕਾਂ ਵੱਲੋਂ ਤੇ ਬ੍ਰਾਹਮਣਾਂ ਵੱਲੋਂ ਹਟ ਕੇ ਕੱਲੇ ਸਤਿਗੁਰੂ ਤੇਗ ਬਹਾਦਰ ਸਾਹਿਬ ਤੇ ਕੇਂਦਰਿਤ ਹੋ ਗਿਆ। ਭੇਜ ਹਲਕਾਰੇ ਤਲਾਸ਼ ਕਰੀ, ਉਹ ਸਤਿਗੁਰਾਂ ਦੀ ਤਲਾਸ਼ ਕਰਨ ਲੱਗਾ, ਹਲਕਾਰੇ ਭੇਜ ਦਿੱਤੇ ਉਸਨੇ ਗ੍ਰਿਫਤਾਰ ਕਰਨ ਵਾਸਤੇ। ਉਤ ਸਤਿਗੁਰ ਨੇ ਕਰੀ ਤਿਆਰੀ, ਉਧਰ ਮਹਾਰਾਜ ਸ਼ਹੀਦੀ ਪਾਉਣ ਵਾਸਤੇ ਅਨੰਦਪੁਰ ਸਾਹਿਬ ਤੋਂ ਆਪ ਹੀ ਤੁਰ ਪਏ। ਜੈਸੇ ਬਿਪਰਨ ਹੁਤੇ ਉਚਾਰੀ, ਜੋ ਪੰਡਤਾਂ ਨੂੰ ਕਿਹਾ ਸੀ ਅਸੀਂ ਆਪੇ ਸੰਭਾਲ ਲਵਾਂਗੇ, ਸਤਿਗੁਰੂ ਪਾਤਸ਼ਾਹ ਨੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਵਿਚਰ ਕੇ ਆਉਣ ਵਾਲੇ ਸਮੇਂ ਦੀਆਂ ਤਿਆਰੀਆਂ ਦੇ ਹੁਕਮ ਦੇ ਦਿੱਤੇ ਸਨ। ਇਹ ਬੜੀ ਬਰੀਕ ਗੱਲਾਂ ਨੇ ਜਿਹੜੀਆਂ ਆਮ ਲੋਕਾਂ 'ਚ ਪਤਾ ਨਹੀਂ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਭਰਤਗੜ੍ਹ, ਰੋਪੜ, ਅਨੰਦਪੁਰ ਕਲੌੜ, ਉਗਾਣੀ, ਆਕੜ ਪਿੰਡ ਅਤੇ ਫਿਰ ਆ ਕੇ ਬੈਠੇ ਨੇ ਸਤਿਗੁਰੂ ਜੀ ਜਿਹੜਾ ਕਿਲ੍ਹਾ ਹੈ ਬਹਾਦਰਗੜ੍ਹ ਪਟਿਆਲੇ ਦੇ ਕੋਲ, ਉਹਨੂੰ ਸੈਫਾਬਾਦ ਕਹਿੰਦੇ। ਸੈਫਦੀਨ ਮੁਸਲਮਾਨ ਉੱਥੇ ਰਹਿੰਦਾ ਸੀ, ਉਹ ਬੜਾ ਪ੍ਰੇਮੀ ਸੀ ਮਹਾਰਾਜ ਦਾ, ਉਹਨੇ ਸਤਿਗੁਰਾਂ ਨੂੰ ਆਪਣੇ ਕੋਲ 4 ਮਹੀਨੇ ਚੁਮਾਸਾ ਰੱਖਿਆ ਔਰ ਉੱਥੋਂ ਸਤਿਗੁਰੂ ਪਟਿਆਲੇ ਤੋਂ ਹੁੰਦੇ ਸਮਾਣੇ ਨੂੰ ਹੁੰਦੇ ਹੋਏ ਤਮਧਾਨ ਸਾਹਿਬ, ਹਰਿਆਣੇ ਦੇ ਬਹੁਤ ਸਾਰੇ ਇਲਾਕੇ 'ਚ ਹੁੰਦੇ
जा के आगरे दे विच पातशाह ने एक माई का थान लेना सी। उन्हें माई ने सूत्र कत के चोला तैयार किया सी। वो माई कहिंदे सतगुरु छेवें पातशाह दे समय भी उत्थे रहिंदी सी, उदों व्याही सी, उत्थे नौजवान सी ते गुरु साहब जी नूं बड़े प्रेम नाल याद करती सी। उहदे सहुरे जिहड़े सी उह मनमतीए सन ते गुरु साहब जी महाराज छेवें पातशाह नूं बेनती करदी सी, महाराज कृपा करन मेरे सहुरिआं नूं मत देण, आउण इत्थे दर्शन देण, मैनूं इस नरक विच्चों कढ़न। ते गुरु हरगोबिंद साहब ग्वालियर तों वापस आउंदे होए आगरे जदों ठहरे ने, उस माई की गली दे विच घोड़ा जा के रोकिया ते उस माई नूं दर्शन दित्ते। उदों जवान सी, बच्ची सी, ते उहने सतगुरां दे नमस्कार कीती छेवें पातशाह महाराज जी नूं, सिक्खी की कमाई की, परिवार को भी समारग पाया। वो माई गुरु तेग बहादुर साहब के समय बहुत बिरध हो चुकी सी। उन्हें आप अपने हाथ ना सूत्र कत के थान बनाया बस्तर, गुरु तेग बहादुर साहब वो लेना सी, इस करके आगरे पहुँच गए। माई का थान जिथे लिया उस जगह का नाम गुरद्वारा माई थान है आगरे दे विच। गुरद्वारा माई थान, माई दे उत्थे सत्संग हुंदा, कीर्तन हुंदा, हुण गुरद्वारा सुंदर बन चुका। सो खालसा जी उत्थे जा के सतगुरु गिरफ्तारी कीती है नौवें पातशाह जी ने, आप चल गुर दिल्ली आए, ते उत्थों महाराज गिरफ्तार करके सतगुरां नूं दिल्ली लियांदा गया। बड़ी लंबी कथा है, जे आपां करिए कई घंटे लगदे, विस्तार सूर्य प्रकाश पढ़ सकते हैं, देख सकते हैं। महाराज दिल्ली आ गए, जदों चांदनी चौंक सतगुरां नूं कोतवाली दे विच पहला नजर बंद रखिया गया। तुरकन घर जा आप बंधाए, आप तुरकां दे घर पहुंचे सच्चे पातशाह, आप गिरफ्तारी दित्ती क्योंकि उन्होंने धर्म दी राखी दी सीस वारन सी। दोहरा दिल्ली दोबारा खड़ गुरु दुसालो दियो कलाए, इत्थे सच्चे पातशाह महाराज जी ने अपना दुशाला आप भेजिया सी ना आगरे दे विच। जदों महाराज जिथे अजकल गुरु का तार है ना खालसा जी, ये आगरे शहर के बाद जिहड़ी सड़क जाती है उहदे उत्ते ही स्थान है गुरु का तार। उत्थे बड़ा पुराना तालाब बादशाही सी, ते कहिंदे भी सतगुरु नानक देव सच्चे पातशाह जी उत्थे पहला ही चरण पाए सन। उत्थे ही गुरु तेग बहादुर साहब जी थड़े ते जा बैठे, ते एक आजड़ी भेड़ां चारन वाले हसन अली नूं बुला के कहण लगे, काका साडा एक कम कर, सानूं खाण वास्ते बाजारों मठियाई लिया के दे। ਉਹ ਕਹਿੰਦਾ ਜੀ ਮੇਰੀਆਂ ਭੇਡਾਂ ਦਾ ਕੌਣ ਖਿਆਲ ਰੱਖੇਗਾ। ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਭੇਡਿਆਂ ਤੇਰੀਆਂ ਕਿਤੇ ਨਹੀਂ ਜਾਂਦੀਆਂ, ਇੱਥੇ ਚੁਗਦੀਆਂ, ਅਸੀਂ ਬੈਠੇ ਹਾਂ, ਅਤੇ ਤੂੰ ਸਾਡੇ ਵਾਸਤੇ ਮਠਿਆਈ ਲਿਆ। ਉਹ ਕਹਿੰਦਾ ਜੀ ਮਾਇਆ ਪੈਸੇ, ਮਹਾਰਾਜ ਨੇ ਆਪਣੇ ਹੱਥੋਂ ਬੜੀ ਕੀਮਤੀ ਹੀਰੇ ਵਾਲੀ ਛਾਪ ਲਾਹ ਕੇ ਦਿੱਤੀ, ਕਹਿੰਦੇ ਆਹ ਲੈ ਜਾ ਛਾਪ ਦੀ ਮਠਿਆਈ ਲੈ ਆ। ਉਹ ਕਹਿੰਦਾ ਜੀ ਕੋਈ ਝੋਲਾ ਥੈਲਾ ਕੱਪੜਾ ਹੋਵੇ ਜੇ ਪਵਾ ਲਿਆ। ਉਦੋਂ ਮਠਿਆਈ ਪੈਕਿੰਗ ਨਹੀਂ ਸੀ ਹੁੰਦੀ, ਆਪਣੇ ਕੱਪੜੇ 'ਚ ਪਵਾ ਕੇ ਲਿਆਉਣੀ ਪੈਂਦੀ ਸੀ, ਪੁਰਾਣੇ ਜ਼ਮਾਨੇ ਦੀ ਗੱਲਾਂ। ਮਹਾਰਾਜ ਮੋਢੇ ਤੋਂ ਦੁਸ਼ਾਲਾ ਬਹੁਤ ਕੀਮਤੀ 2000 ਦਾ ਕਹਿੰਦੇ ਉਹ ਦੁਸ਼ਾਲਾ ਸੀ ਉਸ ਜ਼ਮਾਨੇ 'ਚ, ਉਹ ਦਿੱਤਾ, ਕਹਿੰਦੇ 'ਚ ਪਵਾ ਲਿਆਈ। ਜਦੋਂ ਉਹ ਲੈ ਕੇ ਤੁਰਿਆ ਤਾਂ ਪਿੱਛੋਂ ਭਾਈ ਮਤੀ ਦਾਸ ਜੀ ਬੜੇ ਹੈਰਾਨ ਹੋ ਕੇ ਪੁੱਛਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਤਾਂ ਕਦੀ ਬਾਜ਼ਾਰ ਦੀ ਮਠਿਆਈ ਖਾਧੀ ਨਹੀਂ, ਨਾ ਕਦੀ ਆਪ ਜੀ ਨੇ ਇਹੋ ਜਿਹੇ ਪਕਵਾਨਾਂ ਦੀ ਰਸ ਮਨ ਵਿੱਚ ਰੱਖਿਆ, ਬਿਰਤੀ ਨਹੀਂ ਰੱਖੀ, ਅਸੀਂ ਪ੍ਰਸ਼ਾਦਾ ਸੁੱਖਾ ਮਿੱਸਾ ਬਣਾ ਕੇ ਦਿੰਦੇ, ਤੁਸੀਂ ਛਕ ਲੈਂਦੇ ਹੋ, ਅੱਜ ਕੀ ਗੱਲ ਬਾਜ਼ਾਰ ਤੋਂ ਮਠਿਆਈ ਕਿਉਂ ਮੰਗਵਾ ਰਹੇ ਹੋ। ਮਹਾਰਾਜ ਕਹਿੰਦੇ ਮਤੀ ਦਾਸ ਜੀ ਕਰਤਾਰ ਦੇ ਰੰਗ ਦੇਖੀ ਦੇ ਹੁੰਦੇ ਆ, ਕੌਤਕ ਵੇਖੋ ਪਰਮੇਸ਼ੁਰ ਕੀ ਕਰਨ ਵਾਲਾ ਹੈ। ਹਸਨ ਅਲੀ ਜਿਹੜਾ ਸੀ ਸਾਧ ਸੰਗਤ ਜੀ, ਇਹਦੇ ਘਰ ਜਵਾਨ ਕੁੜੀ ਸੀ, ਔਰ ਇਹਨੇ ਸੁਣਿਆ ਸੀ ਵੀ ਜਿਹੜਾ ਗੁਰੂ ਤੇਗ ਬਹਾਦਰ ਨੂੰ ਫੜਾਏਗਾ ਉਹਨੂੰ 500 ਰੁਪਈਆ ਇਨਾਮ ਮਿਲੇਗਾ। ਉਦੋਂ 500 ਲੱਖਾਂ ਵਰਗਾ ਸੀਗਾ, ਬੜਾ ਉਸ ਪੈਸੇ ਦਾ ਬੜਾ ਉਦੋਂ ਮੁੱਲ ਸੀ, ਪਰ ਉਹਨੂੰ ਨਹੀਂ ਪਤਾ ਵੀ ਮੈਂ ਕਿਹੜੇ ਕੰਮ ਲਈ ਜਾ ਰਿਹਾ। ਇਹੀ ਗੁਰੂ ਤੇਗ ਬਹਾਦਰ ਹਨ। ਕਹਿੰਦੇ ਹਸਨ ਅਲੀ ਲੈ ਕੇ ਉਹ ਦੁਸ਼ਾਲਾ ਅਤੇ ਛਾਪ ਮਠਿਆਈ ਦੀ ਦੁਕਾਨ 'ਤੇ, ਜਿਹੜੀ ਅੱਜ ਆਗਰੇ ਸ਼ਹਿਰ ਦੇ ਵਿੱਚ ਚਬੂਤਰਾ ਹੈ ਉਹਦੇ ਲਾਗੇ, ਅਜੇ ਵੀ ਉਹ ਦੁਕਾਨਾਂ ਕਹਿੰਦੇ ਮਠਿਆਈ ਦੀਆਂ, ਅਜੇ ਵੀ ਉੱਥੇ ਹਲਵਾਈਆਂ ਦੀਆਂ ਦੁਕਾਨਾਂ ਹਨ। ਅਤੇ ਉਹ ਚਬੂਤਰਾ, ਜਿੱਥੇ ਚਬੂਤਰੇ ਦਾ ਮਤਲਬ ਹੈ ਵੀ ਚੌਂਕੀ, ਪੁਲਿਸ ਚੌਂਕੀ, ਪੁਲਿਸ ਪੋਸਟ, ਉਹ ਜਿਹੜੀ ਉੱਥੇ ਸੀਗੀ, ਕੋਤਵਾਲ ਉੱਥੇ ਬੈਠਦਾ ਸੀ, ਨੇੜੇ ਹੀ ਸੀ ਹਲਵਾਈ ਦੀ ਦੁਕਾਨ ਦੇ। ਉੱਥੇ ਜਾ ਕੇ ਉਹਨੇ ਛਾਪ ਰੱਖ ਦਿੱਤੀ, ਕਹਿਣ ਲੱਗਾ ਜੀ ਆਹ ਛਾਪ ਲੈ ਲਓ ਅਤੇ ਇਹਦੇ 'ਚ ਮਠਿਆਈ ਪਾ ਦਿਓ, ਕਿਉਂਕਿ ਉਹ ਵਿਚਾਰਾ ਗਰੀਬ ਆਦਮੀ ਸੀ, ਉਹਨੇ ਕਿਹੜਾ ਕਦੀ ਮਠਿਆਈ ਖਰੀਦੀ ਸੀ, ਬਹੁਤ ਗਰੀਬ ਸੀ ਆਜੜੀ ਸੀ, ਉਹਨੂੰ ਇਹ ਪਤਾ ਹੀ ਨਹੀਂ ਸੀ ਵੀ ਛਾਪ ਦਾ ਮੁੱਲ ਕਰਾਈਦਾ, ਛਾਪ ਦੇ ਬਾਕੀ ਪੈਸੇ ਲੈਣੇ ਆ ਜਾਂ ਕੀ ਕਰਨਾ। ਉਹਨੇ ਛਾਪ ਸਿੱਧੇ ਜੀ ਰੱਖ ਦਿੱਤੀ, ਕੱਪੜਾ ਇੱਦਾਂ ਕਰਤਾ। ਹਲਵਾਈ ਦੇਖੇ ਵੀ ਇਹ ਉੱਤੇ ਕੰਮ ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ ਵਾਲੀ ਗੱਲ ਬਣੀ ਪਈ ਹੈ, ਇਹ ਕੋਈ ਚੋਰੀ ਕਰਕੇ ਲਿਆਇਆ।
ਇੰਨੀ ਮਹਿੰਗੀ ਛਾਪ ਹੈ ਹਜ਼ਾਰਾਂ ਰੁਪਿਆਂ ਦੀ, ਇੰਨਾ ਮਹਿੰਗਾ ਕੱਪੜਾ ਇਹਦੇ 'ਚ ਮਠਿਆਈ ਪਾਏਗਾ। ਉਹਨੇ ਬਾਹੋਂ ਫੜ ਲਿਆ ਅਤੇ ਜਾ ਕੇ ਕੋਤਵਾਲ ਕੋਲ ਪੇਸ਼ ਕਰ ਦਿੱਤਾ, ਜੀ ਆਹ ਚੋਰ ਮੇਰੇ ਕੋਲ ਛਾਪ ਲਿਆ ਹੈ ਅਤੇ ਦੁਸ਼ਾਲਾ ਕਿਤੇ ਮੈਨੂੰ ਨਾ ਫਸਾ ਦੇਵੇ। ਕੋਤਵਾਲ ਨੇ ਦਬਕਾ ਮਾਰਿਆ, ਓਏ ਕੌਣ ਹੈ ਤੂੰ, ਕਿੱਥੋਂ ਚੋਰੀ ਕੀਤੀ ਹੈ? ਉਹ ਕਹਿੰਦਾ, ਜੀ ਅੱਲਾਹ ਤਾਲਾ ਦੀ ਕਸਮ ਮੈਂ ਕੋਈ ਚੋਰੀ ਨਹੀਂ ਕੀਤੀ, ਮੈਨੂੰ ਕੋਈ ਮਹਾਂਪੁਰਸ਼ ਬਾਹਰ ਬੈਠੇ ਉਹਨਾਂ ਨੇ ਛਾਪ ਦਿੱਤੀ ਆ, ਮਠਿਆਈ ਦੇਣ ਵਾਸਤੇ ਭੇਜਿਆ। ਉਹ ਕਹਿਣ ਲੱਗੇ ਵੀ ਇਹੋ ਜਿਹਾ ਕਿਹੜਾ ਮਹਾਂਪੁਰਸ਼ ਹੈ ਜਿਹੜਾ ਛਾਪ ਐਵੇਂ ਦੇ ਦੇਗਾ, ਲੱਖਾਂ ਹਜ਼ਾਰਾਂ ਰੁਪਇਆਂ ਦੀ ਛਾਪ ਹੈ, ਦੁਸ਼ਾਲਾ ਬੜਾ ਮਹਿੰਗਾ ਹੈ ਅਤੇ ਮਠਿਆਈ ਦੇ ਬਦਲੇ ਕੌਣ ਦੇਗਾ ਬਿਨਾਂ ਜਾਣ ਪਛਾਣ ਦੇ? ਉਹਨੇ ਪੰਜ ਬੰਦੇ ਫਟਾਫਟ ਘੋੜ ਸਵਾਰ ਭੇਜੇ, ਗੁਰੂ ਕੇ ਤਾਲ ਵਾਲੀ ਥਾਂ 'ਤੇ ਆ ਕੇ ਉਹਨਾਂ ਸਿਪਾਹੀਆਂ ਨੇ ਪੁੱਛਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਪ੍ਰਯੋਜਨ ਹੈ, ਤੁਸੀਂ ਕਿਸੇ ਬੰਦੇ ਨੂੰ ਛਾਪ ਦਿੱਤੀ ਹੈ? ਮਹਾਰਾਜ ਕਹਿਣ ਲੱਗੇ, ਹਾਂ ਛਾਪ ਅਸੀਂ ਦਿੱਤੀ ਆ, ਜਿਹੜੀ ਨੂੰ ਆਹ ਭੇਡਾਂ ਉਹਦੀਆਂ ਚੁਗਦੀਆਂ ਪਈਆਂ, ਮਠਿਆਈ ਲੈਣ ਭੇਜਿਆ, ਸਾਡਾ ਨਾਂ ਗੁਰੂ ਤੇਗ ਬਹਾਦਰ ਆਨੰਦਪੁਰ ਸਾਹਿਬ ਦੇ ਰਹਿਣ ਵਾਲੇ ਹਾਂ। ਉਹ ਲੱਭਦੇ ਫਿਰਦੇ ਸੀਗੇ, ਉਹ ਭੱਜ ਕੇ ਗਏ, ਕਹਿਣ ਲੱਗੇ, ਜੀ ਗੁਰੂ ਤੇਗ ਬਹਾਦਰ ਬੈਠੇ ਆ ਪੰਜ ਸਿੱਖਾਂ ਸਮੇਤ। ਉਸੇ ਵੇਲੇ ਆ ਕੇ ਕੋਤਵਾਲ ਨੇ ਬਾਗ ਨੂੰ ਘੇਰਾ ਪਾ ਲਿਆ, 400 ਸਿਪਾਹੀ ਕਹਿੰਦੇ ਆਏ ਸਨ, 400 ਸਿਪਾਹੀਆਂ ਸਮੇਤ ਘੇਰਾ ਪਾ ਕੇ ਜਿੱਥੇ ਸਤਿਗੁਰੂ ਬੈਠੇ ਸਨ ਉਸ ਤੋਂ 10 ਕਦਮ ਪਰੇ ਇੱਕ ਪੁਰਾਣੀ ਬਿਲਡਿੰਗ ਸੀ, ਉਸ 'ਚ ਮਹਾਰਾਜ ਨੂੰ ਨਜ਼ਰਬੰਦ ਕਰ ਲਿਆ। ਬੇਨਤੀ ਕੀਤੀ, ਮਹਾਰਾਜ ਤੁਹਾਨੂੰ ਔਰੰਗਜ਼ੇਬ ਬਾਦਸ਼ਾਹ ਕੋਲ ਲੈ ਜਾਣਾ, ਸਾਡੀ ਮਜਬੂਰੀ, ਸਾਡੀ ਡਿਊਟੀ। ਮਹਾਰਾਜ ਕਹਿੰਦੇ, ਅਸੀਂ ਆਪ ਹੀ ਇੱਥੇ ਇਸ ਵਾਸਤੇ ਆਏ ਹਾਂ। ਫਿਰ ਉੱਥੋਂ ਸਤਿਗੁਰੂ ਜੀ ਨੂੰ ਉੱਥੇ ਰੱਖਿਆ ਅਤੇ ਦਿੱਲੀ ਖਬਰ ਕੀਤੀ ਬਾਦਸ਼ਾਹ ਕੋਲ ਵੀ ਇੱਦਾਂ ਇੱਦਾਂ ਗੁਰੂ ਤੇਗ ਬਹਾਦਰ ਸਾਡੇ ਕੋਲ ਆ ਗਏ, ਨਜ਼ਰਬੰਦ ਆ, ਉਹਨਾਂ ਨੂੰ ਕਿੱਦਾਂ ਭੇਜੀਏ? ਬਾਦਸ਼ਾਹ ਨੇ 12,000 ਫੌਜ ਦਿੱਲੀ ਤੋਂ ਭੇਜੀ, 12,000 ਫੌਜ 'ਚੋਂ 3,000 ਅੱਗੇ, 3 ਪਿੱਛੇ, 3 ਸੱਜੇ, 3 ਖੱਬੇ, ਤਾਂ ਕਿ ਗੁਰੂ ਤੇਗ ਬਹਾਦਰ ਨੂੰ ਕੋਈ ਛੁਡਾ ਕੇ ਨਾ ਲੈ ਜਾਏ, ਕਿਉਂਕਿ ਉਹਨਾਂ ਦਾ ਉਸ ਵੇਲੇ ਪ੍ਰਤਾਪ ਸਾਰੀ ਦੁਨੀਆ ਵਿੱਚ ਸੀ ਕਿ ਕੋਈ ਹਿੰਦੂ ਰਾਜਾ, ਕੋਈ ਰਾਜਸਥਾਨ ਦਾ ਰਾਜਾ ਹੀ ਨਾ ਹਮਲਾ ਕਰ ਦੇਵੇ, ਕੋਈ ਸਿੱਖਾਂ ਦਾ ਹੀ ਹਮਲਾ ਨਾ ਕਰ ਦੇਵੇ, ਕੋਈ ਛੁਡਾ ਕੇ ਨਾ ਲੈ ਜਾਏ। ਸੋ ਸਤਿਗੁਰੂ ਜੀ ਨੂੰ ਦਿੱਲੀ ਲਿਆਂਦਾ ਗਿਆ, ਜਿੱਥੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੜੇ ਸਤਿਕਾਰ ਨਾਲ ਬਾਦਸ਼ਾਹ ਔਰੰਗਜ਼ੇਬ ਨੇ ਰੱਖਿਆ, ਬੇਨਤੀਆਂ ਕਰਦਾ ਰਿਹਾ, ਮਹਾਰਾਜ ਤੁਸੀਂ ਕੋਈ ਐਸਾ ਰਾਹ ਕੱਢੋ ਵੀ ਹਿੰਦੂ ਅਤੇ ਮੁਸਲਮਾਨ ਆਪਸ 'ਚ ਲੜੀ ਜਾਂਦੇ, ਇਕੱਠੇ ਹੋ ਜਾਣ। ਮਹਾਰਾਜ ਕਹਿੰਦੇ, ਤੂੰ ਕੀ ਚਾਹੁੰਦਾ? ਕਹਿੰਦਾ, ਮੈਂ ਚਾਹੁੰਦਾ ਵੀ ਇਹ ਮੁਸਲਮਾਨ ਬਣ ਜਾਣ ਅਤੇ ਲੜਾਈ ਖਤਮ ਹੋ ਜਾਵੇ, ਤੁਹਾਡੀ ਕੀ ਰਾਏ ਆ? ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਸਾਡੀ ਰਾਏ ਬਾਅਦ 'ਚ ਦੱਸਾਂਗੇ, ਪਹਿਲਾਂ ਸਾਡੇ ਕੇ ਕੰਮ ਕਰ। ਕਹਿੰਦਾ, ਦੱਸੋ। ਮਹਾਰਾਜ ਕਹਿੰਦੇ, 5 ਮਣ ਕਾਲੀਆਂ ਮਿਰਚਾਂ ਅੱਗ ਲਾ ਕੇ ਸਾੜ। 5 ਮਣ ਕਾਲੀਆਂ ਮਿਰਚਾਂ, ਪਾਈਆ ਮਿਰਚਾਂ ਕਿਸੇ ਚੰਗੇ ਤੋਂ ਹਿਸਾਬ ਕਿਤਾਬ ਵਾਲੇ ਨੂੰ ਦੇ ਦਿਓ ਅਤੇ ਉਹਨੂੰ ਕਹਿ ਵੀ ਪਾਈਆ ਮਿਰਚਾਂ ਦੇ ਦਾਣੇ ਗਿਣ ਨਹੀਂ ਗਿਣੇ ਜਾਂਦੇ, ਪਾਈਆ ਮਿਰਚਾਂ ਦੇ ਦਾਣੇ ਸਹੀ ਨਹੀਂ ਬੰਦਾ ਗਿਣ ਸਕਦਾ ਵੀ ਕਿੰਨੇ ਕੁ 100 ਹਨ, ਕਿੰਨੇ 1,000 ਹਨ। ਅਤੇ 5 ਮਣ ਕਾਲੀਆਂ ਮਿਰਚਾਂ ਅੱਗ ਲਾ ਦਿੱਤੀ, ਸਾੜ ਦਿੱਤੀਆਂ। ਕਹਿੰਦੇ, ਹੁਣ ਕੀ ਕਰੀਏ? ਮਹਾਰਾਜ ਕਹਿੰਦੇ, ਇਹਨੂੰ ਮਸਲ ਦਿਓ। ਜਦੋਂ ਮਸਲ ਦਿੱਤੀਆਂ ਅਤੇ ਕੱਪੜ ਛਾਣ ਕਰ ਦਿਓ, ਕੱਪੜ ਛਾਣ ਕਰ ਦਿੱਤੀ, ਸੁਆਹ ਉਹਦੀ ਛਣ ਗਈ, ਸਭ ਕੁਛ। 3 ਦਾਣੇ ਸਾਬਤ ਨਿਕਲੇ। ਜਦੋਂ 3 ਦਾਣੇ ਸਾਬਤ ਨਿਕਲੇ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿੰਦੇ, ਜੀ 3 ਦਾਣੇ ਬਚੇ ਆ। ਮਹਾਰਾਜ ਕਹਿੰਦੇ, ਬਾਦਸ਼ਾਹ ਨੂੰ ਦਿਖਾਓ ਅਤੇ ਸਵਾਲ ਦਾ ਜਵਾਬ ਆ ਗਿਆ। ਬਾਦਸ਼ਾਹ ਕਹਿੰਦਾ, ਮੈਨੂੰ ਕੀ ਪਤਾ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਹਾਰਾਜ ਕਹਿੰਦੇ, ਤੂੰ ਤੇ 2 ਤੋਂ 1 ਕਰਨਾ ਚਾਹੁੰਦਾ, 2 ਤੋਂ 1 ਕਰਨਾ ਚਾਹੁੰਦਾ, ਪਰ ਅਕਾਲ ਪੁਰਖ ਪਰਮੇਸ਼ਰ ਨੂੰ ਮਨਜ਼ੂਰ ਹੈ ਦੂਸਰੇ ਦੀ ਥਾਂ 'ਤੇ ਤੀਸਰਾ ਪੰਥ ਵੀ ਚੱਲਣ ਵਾਲਾ ਹੈ। 2 ਪੰਥ ਮੈਂ ਕਪਟ ਵਿੱਦਿਆ ਚਲਾਨੀ, ਬਹੁਤ ਤੀਸਰਾ ਪੰਥ ਕੀਜਾ ਪ੍ਰਧਾਨੀ, ਤੀਸਰਾ ਪੰਥ ਖਾਲਸਾ ਪੰਥ ਕਰੋ, ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗ੍ਹਾ ਸਿੰਘ ਜੋਧੇ ਧਰੈ ਨੀਲ ਭੇਸਾ, ਇਹ ਤੀਸਰਾ ਪੰਥ ਖਾਲਸਾ ਚੱਲਣ ਵਾਲਾ, ਤੂੰ ਤੇ 2 ਤੋਂ 1 ਕਰਨਾ ਚਾਹੁੰਦਾ। ਐਸੇ ਜਵਾਬ ਸੁਣ ਕੇ ਔਰੰਗਜ਼ੇਬ ਨੇ ਸਮਝ ਲਿਆ ਵੀ ਇਹ ਹੁਣ ਮੇਰੀ ਈਨ ਨਹੀਂ ਮੰਨਣਗੇ। ਪਾਤਸ਼ਾਹ ਨੂੰ ਪਿੰਜਰੇ ਵਿੱਚ ਵੀ ਰੱਖਿਆ ਗਿਆ, ਹੋਰ ਵੀ ਬੜੇ ਕਸ਼ਟ ਦਿੱਤੇ। ਅਖੀਰ ਸਾਹਮਣੇ ਭਾਈ ਮਤੀ ਦਾਸ ਜੀ ਵਰਗੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਆਰਿਆਂ ਨਾਲ ਚੀਰ ਚੀਰ ਕੇ, ਦੇਗਾਂ 'ਚ ਉਬਾਲ ਉਬਾਲ ਕੇ, ਰੂਈ 'ਚ ਸਾੜ ਸਾੜ ਕੇ, ਅਡੋਲ ਰਹਿ ਕੇ 11 ਨਵੰਬਰ ਸੰਨ 1675 ਨੂੰ ਮਹਾਰਾਜ ਸੱਚੇ ਪਾਤਸ਼ਾਹ ਚਾਂਦਨੀ ਚੌਂਕ ਵਿੱਚ ਸੀਸ ਦੀਆ ਪਰ ਸਿਰ ਨਾ ਦੀਆ, ਮਹਾਨ ਸਾਕਾ ਕਰਕੇ ਸ਼ਹੀਦੀ ਪ੍ਰਾਪਤ ਕੀਤੀ। ਉਹ ਸ਼ਹੀਦੀ ਦਾ ਅਸਰ ਹਿੰਦੁਸਤਾਨ ਦੇ ਲੋਕਾਂ 'ਤੇ ਪਿਆ। ਉਹ ਜਿਹੜੇ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਡਰਦੇ ਮਾਰੇ ਮੁਸਲਮਾਨ ਬਣ ਰਹੇ ਸਨ, ਉਹਨਾਂ ਦੇ ਅੰਦਰ ਗੱਲ ਆਈ ਵੀ ਮਰਨਾ ਤਾਂ ਫਿਰ ਵੀ ਹੈ, ਕਿਉਂ ਨਾ ਅਸੀਂ ਆਪਣੇ ਧਰਮ 'ਚ ਰਹਿ ਕੇ ਮਰੀਏ।
ਉਹ ਹਿੰਦੂ ਧਰਮ ਤਾਂ ਬਚਿਆ ਜੇ ਗੁਰੂ ਤੇਗ ਬਹਾਦਰ ਸਾਹਿਬ ਆਦਰਸ਼ ਨਾ ਬਣਦੇ, ਬੇੜਾ ਡੁੱਬ ਜਾਣਾ ਸੀ। ਆਖੋ ਸਤਨਾਮ ਸ੍ਰੀ। ਤੇ ਉਹਨਾਂ ਲੋਕਾਂ ਨੂੰ ਖੰਡੇ ਦਾ ਅੰਮ੍ਰਿਤ ਛਕਾ ਕੇ, ਗਿੱਦੜੋਂ ਸ਼ੇਰ ਬਣਾ ਕੇ, ਚਿੜੀਆਂ ਤੋਂ ਬਾਜ ਤੁੜਾ ਕੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਉਹ ਕ੍ਰਿਸ਼ਮਾ ਕੀਤਾ ਜਿਹੜਾ ਸੰਸਾਰ ਦੇ ਅੰਦਰ ਵਿਲੱਖਣ। ਭਾਈ ਸਾਹਿਬ ਰਤਨ ਸਿੰਘ ਜੀ ਕੈਪਟਨ ਮਰੀ ਨੂੰ ਇਹ ਗੱਲਾਂ ਦੱਸ ਰਹੇ ਹੈ। ਸੋ ਸਾਧ ਸੰਗਤ ਜੀ, ਉਹ ਹੁਣ ਆਪਾਂ ਅਗਲੇ ਪ੍ਰਕਰਣਾਂ ਵਿੱਚ ਸਰਵਣ ਕਰਨੇ ਵੀ ਕਲਗੀਧਰ ਦੇ ਪੰਥ ਕਿਵੇਂ ਸਾਜਿਆ ਅਤੇ ਪੰਥ ਸਾਜ ਕੇ ਉਸ ਪੰਥ ਨੂੰ ਰਾਜ ਦਾ ਵਰਦਾਨ ਦਿੱਤਾ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਾ ਮਿਲਾਂਗੇ। ਬਚੇ ਸ਼ਰਨ ਜੋ ਹੋਏ, ਉਸੇ ਪੰਥ ਖਾਲਸੇ ਦਾ ਆਪਾਂ ਇਹ ਸਰੂਪ ਦੇਖ ਰਹੇ ਹਾਂ। ਇਹ ਸਤਿਗੁਰੂ ਕਲਗੀਧਰ ਪਾਤਸ਼ਾਹ ਦੀਆਂ ਬਰਕਤਾਂ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਪ੍ਰਤਾਪ ਹੈ। ਇਤਨੇ ਭਜਨ ਪ੍ਰਵਾਨ ਕਰਨੇ। ਹੇ ਗੋਬਿੰਦ, ਹੇ ਗੋਪਾਲ, ਹੇ ਪ੍ਰਾਣਨਾਥ ਨਾ ਸਕੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹੇ ਮਾਇਆ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ, ਆਏ ਪ੍ਰਭ ਸਰਨਾਗਤੀ ਕਿਰਪਾ, ਏਕ ਅੱਖਰ ਹਰ ਮਨ ਬਸਤੁ ਨਾਨਕ ਵਾਹਿਗੁਰੂ। ਨਾਮ ਜਹਾਜ ਹੈ ਚੜੇ ਸੁਤਰੇ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ।